मैं तुहाडा वीर डॉक्टर हिशमोत्रा अज फिर तुहाडे लई तुहाडा हफ्तेवारी प्रोग्राम साझियां विचारां लैके हाजिर हाँ। तो इस प्रोग्राम में जिस तरह तुहानूं पता है कि कोई ना कोई मुद्दा इहो जिहा लैके आउंदा जांदा जिहदे ते आपां भरपूर सारे रल मिल के डिस्कशन करते हैं, बहस करते हैं तो विचारां करते हैं। तो वह मसले तुहाडे नाल मेरे नाल ते अपने सारे समाज नाल वाबस्ता हुंदे आ। अज का मसला तुहानूं दस्सण तों पहलां मैं एक तुहानूं सूचना भी सांझी करनी चाहुंदा सीगा कि ऐसे हफ्ते ही मेरे पिंड लल्लियां कलां जिहड़ा कि लांबड़े दे नज़दीक हैगा डिस्ट्रिक्ट जलंधर विच, उत्थे साडे पिंड शहीद दा मेला सी। तो उत्थे मेरे दो दोस्तां देसराज ते सतनाम सिंह ने पिछले साल भी ते इस साल फिर किताबां दा जिहड़ा सी स्टॉल लाया सी जिहदे विच मेरीआं किताबां भी शामिल सी। मैं उन्हां दोस्तां दा जिहड़ा हैगा बहुत बहुत ऋणी हाँ, बहुत धन्नवादी हाँ। तो उन्होंने ये भी वादा किया कि पिछले साल आंगर गदरी बाबे के मेले से भी वो स्टॉल जान के लाउणगे। तो हैरानगी वाली गल है भी जिहड़ा एक असी नवीं पिरत पिछले साल तो जिहड़े मेरे दोस्तों नाल असी शुरू की सी, वो पिरत असी इहो ही शुरू की है जिहड़ा कि अगे कभी भी नहीं सी काम होया। तो किताबां दी आमद जिहड़ी है आउण दे नाल जिहड़ा नवां लोकां दे विच कोई चेतना असी जन के पैदा करना चाहते हैं, पर हजे भी बहुत बहुत घट रिस्पोंस जन के मिल रहा है। पर जे कि कोई होर शराब की जन के या किसी होर चीज़ की दुकान उत्थे कोई स्टॉल वगैरह लाते तो उत्थे काफ़ी ज़्यादा लोगों ने होना सी। खैर ये तो मैं उन्होंने धन्यवाद करने के लिए गल की है। तो जिस मसले बारे अज आप गल करनी है वह है बहुत सारे स्टूडेंट्स इतने अपने आते हैं पढ़ाई लिए आते हैं, तो बहुत सारिया वीडियोज़ भी अजक वायरल जन के हो रही है जिन्हें उन्हों की कई तरह एक्सप्लाइटेशन जन के हो रही है, खास करके अपनी पंजाबी कुड़ियों दियाँ, वो लड़कियां सिखां दियाँ भी है, वह लड़कियां हिंदुओं दियाँ भी है, तो बाकी स्टेटा में भी शायद लड़कियां जो आदियां होन उन्होंने भी यह कुछ होंदा हो। बारे अज आप गल करनी चाहिए। तो जिहड़ा टेलीफोन कॉल्स है वो मैं हुण तों ही लैणी चाहुंदा लैता कि मैं तुहानूं वध तों वध टाइम दे सकां। हैलो जी, कौन ते जी कित्थों बोल रहे जी? मैं अवतार मांगत इत्थों बर्मिंघम तों। अवतार जी, तुसीं की कहना चाहोगे इस बड़े सीरीयस मसले बारे? काफ़ी जिहड़ियां वीडियोज़ है वायरल हुई है। हाँ जी हरीश, हैलो, गुड आफ्टरनून। गुड आफ्टरनून, थैंक यू। अच्छा हरीश, गल है जी इश्यू जिहड़ा हैगा, इश्यू अज नहीं शुरू होया, काफ़ी पुराना इश्यू है। मैं थोनों थोड़ा जिहा ब्रीफ दसदा भी जदों मेरे निगाह च आई सी, असीं पहलां देखदे सी सुनदे सीगे, मगर पर्सनल लैवल ते निगाह च आई ये गल। वो ये सीगी भी एक साडी रिश्तेदार लड़की सीगी, इदां ही गल्लां करन लग गई। मैं उहनूं जदों पुछया भी किदां किदां चल रिहा, फिर मैनूं कहिंदी अंकल ए स्मिरना लै ए हादसा होया। अच्छा, शी केम टू ऑक्सफोर्ड। ऑक्सफोर्ड अपने ना कॉलेज पढ़ती सीगी, तो जो बस चो बैठी तो बस च एक बंदा आके बैठ गया उसके नाल। अच्छा जी। जो उठ के बस चो बाहर निकली तो वह बस चो उन्हूं कहिंदा भी तैनू कदे भी कोई जिस चीज़ की लोड़ हो, फाइनैशियल डिफिकल्टीज होन या एजुकेशनल नीड्स हो, तैनू प्रॉब्लम्स होन ते ना ते वी आर हेयर टू हैल्प यू। अच्छा। ते ए मेरा कार्ड हैगा। ते फिर वो कहंदा यू वांट मी टू वॉक यू होम। अच्छा। तो कहंदी नहीं नहीं मैं आपे चले जावांगी। ते वो तो ना वो पुछना चाहुंदा सी किथे रहंदी आ, की गल करदी आ, सब कुछ वो पुछना चाहुंदा सीगा बंदा। सो दैट वाज वो बेचारी बच गई। ओनू किसने ओनू जदों कहंदी कहंदी मैं क्या भी नहीं मैं नहीं आप कहंदा मैनूं हाले कोई लोड़ नहीं हैगी, बट थैंक यू फॉर योर कार्ड। क्योंकि कार्ड तो तुसीं सुट नहीं सकदे ओहदे मतलब उसदे उस टाइम ते जिस तरह उसने गल कीती ते उस लैके गई, तो उन्हें कार्ड रख लिया वह फॉर फरदर रैफरेंस भी जे मैं कल गल हुई भी मैं कह मैं कार्ड है। तो फिर उन्हें जस्ट इन कॉन्टैक्ट असं मिले तो एक गल कर रहे हैं, तो उसने मैं सारी गल दसी है। फिर मैं उन्होंने यही कहा, मैं क्या नैवर गैट इनवॉल्व इन दिस सॉर्ट ऑफ थिंग। तुम पिछों अपने पेरेंट्स की रिस्पोंसिबिलिटी, पेरेंट्स ने तुम्हें भेजा भी तुम साड़ी जी इज्जत रखमान रखो, तुम पढ़न लाई हैं इतों पढ़ अपनी पढ़ाई करो, तो फिर उस बाद जिदा भी थोड़े हालत होने उदा का अपना काम करो। तो ये इश्यूज ने, मगर द क्वेश्चन इज डीपर दैन दैट हरीश जी, क्योंकि कई लड़कियां या लड़के इतने आते हैं दे आर नॉट स्टूडेंट्स। ठीक नहीं, जेन्युइन स्टूडेंट्स, वो जेन्युइन स्टूडेंट्स ना होण करके वो जॉब्स लेंदे ने, ते जॉब्स जिहड़ियां ने कई बार इलीगल जॉब्स लेंदे ने। ठीक नहीं, एंड मैं तुहानूं दस्सां इहदे विच मैनूं पता
ਕਿਉਂਕਿ ਆਈ ਨੋ ਸਮ ਪੀਪਲ ਹੂ ਆਰ ਨੋਟ ਰੈਜ਼ੀਡੈਂਟਸ ਪਰਮਨੈਂਟ ਰੈਜ਼ੀਡੈਂਸ ਨਹੀਂ ਹੈਗੀ ਉਹ ਜੋਬਸ ਨੈਸ਼ਨਲ ਹੈਲਥ ਸਰਵਿਸ ਜੋਬਸ ਕਰਦੇ ਨੇ ਇੱਥੇ ਤੱਕ ਹੋਮ ਆਫਿਸ ਤੱਕ ਦੀ ਕਲੀਨਿੰਗ ਵੀ ਉਹ ਕਰਦੇ ਨੇ ਅੱਛਾ ਉਹ ਕਿੱਦਾਂ ਉੱਥੇ ਪਹੁੰਚਦੇ ਨੇ ਇੱਕ ਤਾਂ ਹੋਮ ਆਫਿਸ ਕਹਿੰਦਾ ਵੀ ਤੁਸੀਂ ਓਵਰ ਸਟੇ ਹੈਗੇ ਹੋ ਤੁਸੀਂ ਰਹਿ ਨਹੀਂ ਸਕਦੇ ਇੱਥੇ ਇੱਕ ਉਹੀ ਹੋਮ ਆਫਿਸ ਉਹਨਾਂ ਨੂੰ ਜੋਬ ਦਿੰਦਾ ਹੈ ਠੀਕ ਨਹੀਂ ਇਹ ਸਰਟਨ ਏਜੰਸੀਜ਼ ਨੇ ਐਂਡ ਸਮ ਆਫ ਦੀਜ਼ ਏਜੰਸੀਜ਼ ਦੇ ਵਿੱਚ ਜਿਹੜੇ ਬੰਦੇ ਹੈਗੇ ਨੇ ਉਹ ਸਾਡੇ ਹੀ ਹੈਗੇ ਨੇ ਬਿਲਕੁਲ ਬਿਲਕੁਲ ਹੁਣ ਆਪਾਂ ਕਈ ਵਾਰੀ ਗੱਲ ਕੀਤੀ ਹੈ ਵੀ ਜਿਹੜੇ ਸਾਡੀ ਕਮਿਊਨਿਟੀ ਦੇ ਕਈ ਵਾਰੀ ਦੇ ਵਰਸਟ ਐਨਮੀਜ਼ ਆਰ ਜਿਹੜੇ ਸਾਡੇ ਹੀ ਬੰਦੇ ਇੱਦਾਂ ਦਾ ਕੰਮ ਕਰਦੇ ਨੇ ਕਈ ਵਾਰੀ ਗੱਲ ਕਰਦੇ ਹਾਂ ਆਪਾਂ ਇੰਡੀਅਨਸ ਦੀ ਗੱਲ ਕਰਦੇ ਹਾਂ ਪੰਜਾਬੀਆਂ ਦੀ ਗੱਲ ਕਰ ਲਓ ਅਸੀਂ ਕਹਿੰਦੇ ਹਾਂ ਵੀ ਸਾਡੀ ਉੱਥੇ ਸੋਸਾਇਟੀ ਜਿਹੜੀ ਹੈਗੀ ਹੈ ਇਟਸ ਅ ਕਰਪਟ ਸੋਸਾਇਟੀ ਐਟ ਐਵਰੀ ਲੈਵਲ ਉਹ ਕਰਪਟ ਸੋਸਾਇਟੀ ਹੈ ਅਸੀਂ ਇੱਥੇ ਆ ਗਏ ਹਾਂ ਅਸੀਂ ਇੱਥੇ ਆ ਕੇ ਅਸੀਂ ਇਹ ਨਹੀਂ ਸਿੱਖਿਆ ਵੀ ਆਪਾਂ ਕਲਚਰ 'ਚ ਕਿਸ 'ਚ ਰਹਿੰਦੇ ਹਾਂ ਵੈਲਿਊ ਸਿਸਟਮ ਜਿਹੜੇ ਆਪਾਂ ਕਹਿੰਦੇ ਹਾਂ ਵੀ ਅਪਣਾਉਣੇ ਚਾਹੀਦੇ ਨਹੀਂ ਅਪਣਾਉਣੇ ਚਾਹੀਦੇ ਠੀਕ ਹੈ ਜੇ ਸਰਟਨ ਥਿੰਗਸ ਨਾ ਅਪਣਾਵੋ ਵੀ ਇੱਕ ਚੀਜ਼ ਤਾਂ ਅਪਣਾ ਲਓ ਵੀ ਜਿਹੜੀ ਬੇਈਮਾਨੀ ਹੈਗੀ ਆ ਕਰਪਸ਼ਨ ਹੈਗੀ ਨਾ ਕਰੋ ਇਨਸਾਨ ਨੂੰ ਇਨਸਾਨ ਸਮਝ ਕੇ ਉਹਦੇ ਨਾਲ ਡੀਲਿੰਗ ਕਰੋ ਇਹੀ ਬੰਦੇ ਸਾਡੇ ਉਹਨਾਂ ਨੂੰ ਐਕਸਪਲੋਇਟ ਕਰਦੇ ਨੇ ਇਫ ਦੇ ਨੋ ਵੀ ਡਿਫੀਕਲਟ ਸਿਚੁਏਸ਼ਨਸ ਹੈਗੇ ਨੇ ਕੀ ਉਹ ਉੱਥੇ ਦੀ ਚੈੱਕਅਪ ਕਰਦੇ ਨੇ ਜਿੱਥੇ ਵੀ ਜਾਂਦੀਆਂ ਨੇ ਸਾਡੀਆਂ ਲੜਕੀਆਂ ਜੇ ਆਪਾਂ ਲੜਕੀਆਂ ਦੀ ਗੱਲ ਕਰਦੇ ਹਾਂ ਕਿਉਂਕਿ ਜਿਹੜੇ ਗਰੂਮਿੰਗ ਆ ਉਹ ਲੜਕੀਆਂ ਦੀ ਵੀ ਹੋ ਸਕਦੀ ਹੈ ਬਿਲਕੁਲ ਜੀ ਬਿਲਕੁਲ ਇਸ ਮੁਲਕ ਤਾਂ ਸਭ ਕੁਝ ਚੱਲਦਾ ਹੈਗਾ ਯੂ ਨੋ ਇਹ ਹੁੰਦਾ ਹੀ ਨਹੀਂ ਵੀ ਇਸ ਇੰਡੀਆ 'ਚ ਵੀ ਹੈਗਾ ਹੈ ਇਹ ਚੋਪਾ ਇੱਥੇ ਆਪਣੇ ਜ਼ਿਆਦਾ ਓਪਨ ਆਇਆ ਹੈਗਾ ਠੀਕ ਨਹੀਂ ਇਹ ਜਿਹੜੀ ਗਰੂਮਿੰਗ ਹੈਗੀ ਹੈ ਇਹ ਗਰੂਮਿੰਗ ਅੱਜ ਦੀ ਪੁਰਾਣੀ ਚੱਲ ਰਹੀ ਹੈਗੀ ਆ ਜਿਹੜੀ ਤੁਸੀਂ ਆਪਣੀ ਗੱਲ ਕਰਦੇ ਹੋ ਆਪਣੇ ਸੋਸ਼ਲ ਮੀਡੀਆ ਦੀ ਕਈ ਵਾਰੀ ਸੋਸ਼ਲ ਮੀਡੀਆ 'ਤੇ ਫੇਕ ਨਿਊਜ਼ ਬਹੁਤ ਹੁੰਦੀ ਹੈ ਮਗਰ ਵਨ ਸ਼ੁੱਡ ਬੀ ਵੈਰੀ ਕੇਅਰਫੁਲ ਕਿਹੜੀ ਯੂਜ਼ ਕਰੋ ਕਿਹੜੀ ਨਾ ਯੂਜ਼ ਕਰੋ ਮੈਂ ਅੱਜ ਮੇਰੀ ਵਾਈਫ ਨਾਲ ਇੱਦਾਂ ਹੀ ਗੱਲ ਕਰ ਰਿਹਾ ਸੀ ਉਹ ਕਹਿੰਦੀ ਕੈਨ ਯੂ ਡੂ ਅੰਡਰਸਟੈਂਡ ਵੀ ਮੈਨੂੰ ਅੱਜ ਵੀਡੀਓ ਆਈ ਐਂਡ ਦੈਟਸ ਵਨ ਆਫ ਦੀ ਰੀਜ਼ਨਸ ਆਈ ਹੈਵ ਰੰਗ ਯੂ ਤੇ ਉਹਨੇ ਮੈਨੂੰ ਕਿਹਾ ਕਹਿੰਦੀ ਮੈਨੂੰ ਇਹ ਵੀਡੀਓ ਆਈ ਆ ਤੇ ਕਿਸਨੇ ਭੇਜੀ ਆ ਵੀ ਸਾਡੀ ਕੋਈ ਲੜਕੀ ਹੈਗੀ ਆ ਸ਼ੀ ਵਰਕਸ ਇਨ ਕੇਅਰ ਹੋਮ ਠੀਕ ਨੀ ਕੇਅਰ ਹੋਮ 'ਚ ਜਦੋਂ ਜਾ ਕੇ ਉਹਨੇ ਕਿਸੇ ਨੇ ਉਹਨੂੰ ਜੋਬ ਦਿੱਤਾ ਹੈਗਾ ਤੇ ਮੈਂ ਆਮ ਨੋਟ ਗੋਇੰਗ ਟੂ ਮਿੰਸ ਬਾਈ ਵਰਡਸ ਠੀਕ ਨੀ ਕਿਉਂਕਿ ਜੇ ਅਸੀਂ ਮਿੰਸ ਕਰਨ ਲੱਗੇ ਫਿਰ ਅਸੀਂ ਸੱਚਾਈ 'ਚ ਨਹੀਂ ਰਹਿੰਦੇ ਤੇ ਉਹਨੇ ਜੀ ਕੀ ਕੀਤਾ ਉਹ ਕਹਿੰਦੇ ਵੀ ਉੱਥੇ ਜਦੋਂ ਗਿਆ ਤੇ ਬੰਦਾ ਕੋਈ ਨਹੀਂ ਡਿਜ਼ਰਵ ਐਨੀ ਕੇਅਰ ਅਕੋਰਡਿੰਗ ਟੂ ਹਰ ਠੀਕ ਨੀ ਉਹਨੇ ਉਹਨੂੰ ਕਿਹਾ ਵੀ ਮਸਾਜ ਕਰਨਾ ਹੈਗਾ ਤੇ ਸ਼ੀ ਫੈਲਟ ਐਮਬੈਰੈਸਡ ਵੀ ਮਸਾਜ ਮੈਂ ਇੱਦਾਂ ਦੀ ਕੋਈ ਪਾਪ ਏਰੀਆਜ਼ ਹੋਣਗੇ ਜਿੱਥੇ ਕਹਿੰਦੀ ਮੈਂ ਕਰਨਾ ਠੀਕ ਨੀ ਐਂਡ ਦੈਟਸ ਹਾਊ ਪੀਪਲ ਲਿਓਰ ਐਸ ਵੈਲ ਠੀਕ ਨੀ ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਬਹੁਤ ਕੰਪਲੈਕਸ ਨੇ ਆਈ ਡੋਂਟ ਹੈਵ ਦਿਸ ਸਿੰਪਲ ਐਂਸਰ ਜਾਂ ਕਿਸੇ ਵੀ ਕੀ ਕੀਤਾ ਜਾਵੇ ਮਗਰ ਦੋ ਤਿੰਨ ਚੀਜ਼ਾਂ ਆਪਣੇ ਬੰਦਿਆਂ ਨੂੰ ਖਿਆਲ ਰੱਖਣੀ ਚਾਹੀਦਾ ਸਾਡੇ ਲੋਕਾਂ ਨੂੰ ਵੀ ਜਦੋਂ ਸਾਡੇ ਲੋਕ ਇਸ ਪੋਜੀਸ਼ਨ 'ਚ ਹੁੰਦੇ ਨੇ ਯੰਗਸਟਰਸ ਦੇ ਆਰ ਵੈਰੀ ਡੈਸਪਰੇਟ ਸੋਰਟ ਆਫ ਸਿਚੁਏਸ਼ਨ 'ਚ ਜਦੋਂ ਤੁਹਾਨੂੰ ਕੋਈ ਕੰਮ ਨਾ ਮਿਲੇ ਤੁਹਾਡਾ ਖਰਚਾ ਹੋਵੇ ਤੁਹਾਨੂੰ ਕਾਲਜ ਜਾਣ ਦਾ ਕਹਿੰਦੇ ਜਾਂ ਪੀਪਲ ਵਾਂਟ ਸਮਥਿੰਗ ਵੀ ਜਦੋਂ ਇੰਨੀ ਦੂਰੋਂ ਆਉਣੇ ਹੋ ਖਰਚਾ ਕਰਕੇ ਆਉਣੇ ਆ ਤੇ ਅਸੀਂ ਥੋੜ੍ਹੇ ਪੈਸੇ ਬਣਨ ਠੀਕ ਨਹੀਂ ਐਂਡ ਉਹ ਡੈਸਪਰੇਟ ਸਿਚੁਏਸ਼ਨ ਨੂੰ ਕਈ ਵਾਰੀ ਐਕਸਪਲੋਇਟ ਕੀਤਾ ਜਾਂਦਾ ਠੀਕ ਨਹੀਂ ਤੇ ਉਹਨਾਂ ਨੂੰ ਵੈਰੀ ਕੇਅਰਫੁਲ ਹੋਣਾ ਚਾਹੀਦਾ ਵੀ ਇੰਨੀ ਸਮਝ ਹੋਣੀ ਚਾਹੀਦੀ ਹੈ ਵੀ ਲੁੱਕ ਯਾਰ ਵੀ ਸਰਟਨ ਥਿੰਗਸ ਨੇ ਅਸੀਂ ਨਾ ਕਰੀਏ ਬਿਕੋਜ਼ ਇੱਕ ਵਾਰੀ ਤੁਸੀਂ ਇਹ ਗਲਤ ਚੱਕਰ 'ਚ ਪੈ ਗਏ ਉਹਦੇ ਕੌਨਸੀਕੁਐਂਸਿਸ ਬੜੇ ਹਾਰਸ਼ ਨੇ ਜੀ ਕਿ ਤੁਸੀਂ ਕਦੇ ਕੰਟੈਂਪਲੇਟ ਵੀ ਨਹੀਂ ਕਰ ਸਕਦੇ ਬਿਲਕੁਲ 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 ਠੀਕ ਨਹੀਂ ਸੋ ਬ੍ਰਦਰ ਇਹ ਚੀਜ਼ਾਂ ਹੈਗੀਆਂ ਨੇ ਸਾਡੇ ਜਿਹੜੇ ਦੁਆਰੇ ਨੇ ਇਟਸ ਵੈਰੀ ਗੁੱਡ ਤੁਸੀਂ ਚੀਕ ਆਈ ਵੰਡਰ ਹਾਊ ਮੈਨੀ ਪੀਪਲ ਆਰ ਲਿਸਨਿੰਗ ਐਂਡ ਹਾਊ ਮੈਨੀ ਪੀਪਲ ਜੇ ਕਿਸੇ ਨੇ ਆਪ ਨਹੀਂ ਬੋਲਣਾ ਮੈਂ ਤਾਂ ਉਹਨਾਂ ਨੂੰ ਇਹ ਕਹਾਂਗਾ ਵੀ ਤੁਸੀਂ ਆਪਣੇ ਭੈਣ ਭਰਾ ਨੂੰ ਚਾਚੇ ਤਾਈ ਨੂੰ ਕਹਿਵੋ ਵੀ ਤੁਸੀਂ ਸਾਡੀ ਐਗਜ਼ਾਮਪਲ ਲੈ ਕੇ ਬੋਲੋ ਦੱਸੋ ਲੋਕਾਂ ਨੂੰ ਅਵੇਅਰ ਕਰੋ ਇਹ ਚੀਜ਼ਾਂ ਨੂੰ ਗੁਰਦੁਆਰਿਆਂ ਮੰਦਰਾਂ ਮਸਜਿਦਾਂ ਜਿੱਥੇ ਵੀ ਤੁਸੀਂ ਜਾਂਦੇ ਹੋ ਇਹ ਅਵੇਅਰ ਕਰੋ ਇੱਕ ਹੋਰ ਗੱਲ ਹੈਗੀ ਦੇਖੋ ਜੀ ਹੁਣ ਜਿਹੜੇ ਆਪਣੇ ਇੱਥੇ ਯੰਗਸਟਰਸ ਰਿਫਿਊਜੀ ਕਿੰਨੇ ਆ ਰਹੇ ਨੇ ਬਿਲਕੁਲ ਬਿਲਕੁਲ ਠੀਕ ਨਹੀਂ ਡਬਲ ਵਹਿਮੀ ਆ ਇਹਨਾਂ ਹੋਏ ਯੰਗਸਟਰ ਜਿਹੜੇ ਰਿਫਿਊਜੀ ਆ ਰਹੇ ਨੇ ਤੇ 19-22 ਸਾਲਾਂ ਦੇ ਨੇ 25 ਸਾਲਾਂ ਦੇ ਨੇ ਉਹ ਸਿੰਗਲ ਮੈਨ ਨੇ ਠੀਕ ਨੀ ਉਹਨਾਂ ਦੀਆਂ ਸੈਕਸੁਅਲ ਡਿਜ਼ਾਇਰਸ ਵੀ ਹੈਗੀਆਂ ਨੇ ਠੀਕ ਨੀ ਤੁਸੀਂ ਦੇਖੋ ਕਾਲਜ ਸਕੂਲਾਂ ਦੇ ਬਾਹਰ ਕਾਲਜਾਂ ਦੇ ਬਾਹਰ ਕਿੰਨੇ ਲੜਕੇ ਯੰਗਸਟਰਸ ਖੜੇ ਹੁੰਦੇ ਨੇ ਠੀਕ ਨੀ ਤੇ ਫਿਰ ਇਹ ਜਿਹੜੇ ਬੱਚੇ ਨੇ ਤੇ ਉਹ ਕਿੱਦਾਂ ਉਹ ਆਪਣੀ ਡਿਜ਼ਾਇਰ ਦੈਟਸ ਵਾਟ ਦੇ ਡੂ ਦੈਮ ਠੀਕ ਨੀ ਉਹਨਾਂ ਦਾ ਕੋਈ ਕੰਟਰੋਲ ਤਾਂ ਹੈ ਨੀ ਵੀ ਕਿੱਥੇ ਜਾਂਦੇ ਨੇ ਕਿੱਥੇ ਨਹੀਂ ਜਾਂਦੇ ਅੱਛਾ ਹੋਰ ਇੱਕ ਗੱਲ ਹੈ ਜਿਹੜੀ ਸਾਡੀਆਂ ਲੜਕੀਆਂ ਨੇ ਪੋਸੀਬਿਲਿਟੀ ਇਸ ਸਿਚੁਏਸ਼ਨ 'ਚ ਹੁੰਦੀਆਂ ਨੇ ਉਹ ਪੁਲਿਸ ਨੂੰ ਨਹੀਂ ਰਿਪੋਰਟ ਕਰ ਸਕਦੀਆਂ ਬਿਲਕੁਲ ਪੁਲਿਸ ਨੂੰ ਰਿਪੋਰਟ ਕਰਦੀ ਉਹ ਲੀਗਲਾਈਜ਼ ਹੋ ਜਾਂਦਾ ਤਾਂ ਕਹਿੰਦੇ ਤੁਸੀਂ ਓਵਰ ਸਟੇ ਰਹਿ ਗਏ ਹੋ ਤੁਸੀਂ ਕੰਮ ਨਹੀਂ ਕਰ ਸਕਦੇ ਤੁਸੀਂ ਇਹ ਨਹੀਂ ਕਰਦੇ ਹੋ ਸਕਦੇ ਸੋ ਦੇ ਸਕੇਅਰਡ ਅਬਾਊਟ ਦੈਟ ਸੋ ਦੇ ਸੋ ਮੈਨੀ ਇਸ਼ੂਜ਼ ਬ੍ਰਦਰ ਇਸ ਦੇ ਵਿੱਚ ਐਨਾ ਹੀ ਮੈਂ ਟਾਈਮ ਲਵਾਂਗਾ ਆਲ ਦਾ ਬੈਸਟ ਮੈਨੀ ਮੈਨੀ ਥੈਂਕਸ ਅਵਤਾਰ ਜੀ ਬਹੁਤ ਬਹੁਤ ਮਿਹਰਬਾਨੀ ਇਹ ਤਾਂ ਸਿੰਘ ਜੀ ਅਵਤਾਰ ਮੰਗਠੋਣੀ ਜਿਨ੍ਹਾਂ ਨੇ ਬਰਮਿੰਗਮ ਤੋਂ ਫੋਨ ਕੀਤਾ ਜਿਨ੍ਹਾਂ ਦਾ ਆਪ ਬਹੁਤ ਐਜੂਕੇਸ਼ਨਲ ਜਿਹੜਾ ਐਕਸਪੀਰੀਅੰਸ ਹੈਗਾ ਜਿਹੜਾ 30 ਸਾਲ ਯਾਨੀ ਕਿ ਆਪ ਹੀ ਹੈੱਡ ਟੀਚਰ ਰਹੇ ਹੈਗੇ ਆ ਇੱਕ ਸਕੂਲ ਦੇ ਸੋ ਬਹੁਤ ਬਹੁਤ ਧੰਨਵਾਦ ਅਵਤਾਰ ਜੀ ਤੁਸੀਂ ਯਾਨੀ ਕਿ ਆਣ ਕੇ ਬਹੁਤ ਸਾਰੀਆਂ ਗੱਲਾਂ ਸਾਨੂੰ ਦੱਸੀਆਂ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ
ਹੈਲੋ ਮੈਂ ਸੀਤਲ ਸਿੰਘ ਗਿੱਲ ਤੋਂ ਬੋਲਦਾ ਸੀਗਾ। ਸੀਤਲ ਜੀ, ਕੀ ਕੀ ਹਾਲ ਹੈ ਤੇ ਕੀ ਜਨ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇਹਨਾਂ ਮਸਲਿਆਂ ਨਾਲ ਬਾਵਸਤਾ ਜ਼ਰੂਰ ਹੁੰਦੇ ਹੋਵੋਗੇ, ਤੁਹਾਡਾ ਤੁਸੀਂ ਕੀ ਕਹਿਣਾ ਚਾਹੋਗੇ? ਡਾਕਟਰ ਸਾਹਿਬ, ਇਹੋ ਅੱਜ ਤੁਸੀਂ ਜਿਹੜਾ ਵਿਸ਼ਾ ਲਿਆ ਹੈਗਾ ਬਹੁਤ ਇੰਪੋਰਟੈਂਟ ਆ ਤੇ ਉਹ ਇਸ ਉੱਤੇ ਕਾਫੀ ਸਾਲਾਂ ਤੋਂ ਵੈਸੇ ਸਾਡੇ ਧਿਆਨ ਵਿੱਚ ਆ ਰਿਹਾ ਹੈਗਾ ਤੇ ਇੱਥੇ ਜਿਹੜੇ ਯੂਕੇ ਦੇ ਵਿੱਚ ਨਾ ਜਿਹੜੇ ਵਿਦਿਆਰਥੀ ਆਉਂਦੇ ਆ ਉਹਨਾਂ ਨੂੰ ਕਾਫੀ ਐਕਸਪਲੋਇਟੇਸ਼ਨ ਹੁੰਦੀ ਆ ਤੇ ਉਹਦੇ ਦੌਰਾਨ ਆ ਪਿਛਲੇ ਐਸੇ ਕੁਛ ਹੀ ਦਿਨਾਂ ਵਿੱਚ ਸਾਡੇ ਕੋਲ ਧਿਆਨ ਵਿੱਚ ਆਇਆ। ਮੈਂ ਇੱਥੇ ਇੰਡੀਅਨ ਵਰਕਰ ਐਸੋਸੀਏਸ਼ਨ ਦਾ ਹੈਗਾ ਵਿੱਚ ਤੇ ਸਾਡੇ ਧਿਆਨ ਵਿੱਚ ਕੁਛ ਸਾਡੇ ਮੈਂਬਰਾਂ ਨੇ ਲਿਆਂਦਾ, ਕੁਛ ਮੈਂ ਆਪ ਵੀ ਜਿਹੜਾ ਆ ਸੋਸ਼ਲ ਮੀਡੀਆ ਤੋਂ ਇੱਕ ਪਿਕ ਕੀਤਾ। ਇੱਕ ਇੱਕ ਸਿੱਖਾਂ ਦੀ ਕੁੜੀ ਹੈਗੀ ਆ ਜਿਹੜੀ ਕਿ ਉਹ ਕਹਿ ਰਹੀ ਹੈਗੀ ਆ ਵੀ ਮੈਂ ਇਸ ਸਿਚੁਏਸ਼ਨ ਵਿੱਚ ਹੈਗੀ ਹਾਂ ਤੇ ਮੈਂ ਇੱਕ ਵੈਲ ਐਸਟੈਬਲਿਸ਼ ਜਿਹੜੀ ਆ ਕੰਪਨੀ ਦਾ ਨਾਂ ਲੈਂਦੀ ਆ ਤੇ ਮੈਂ ਉੱਥੇ ਕੰਮ ਕਰ ਰਹੀ ਸੀ, ਕਰਦੀ ਹਾਂ, 6-7 ਮਹੀਨੇ ਮੈਨੂੰ ਆਈ ਨੂੰ ਹੋਏ ਆ ਤੇ ਉਹਦੇ ਨਾਲ ਇਸ ਵੇਲੇ ਸਿਚੁਏਸ਼ਨ ਪਹਿਲੇ ਹਫ਼ਤੇ ਤਾਂ ਠੀਕ ਰਹੀ, ਦੂਸਰੇ ਹਫ਼ਤੇ ਵਿੱਚ ਸਾਨੂੰ ਰਾਤ ਨੂੰ ਵੀ ਕੰਮ ਕਰਨ ਨੂੰ ਕਹਿੰਦੇ ਰਹੇ ਤੇ ਹੋਰ ਵੀ ਜਿਹੜਾ ਆ ਤੇ ਕਹਿੰਦੇ ਪੈਸੇ ਕਮਾਓ ਤਾਂ ਗਲਤ ਕੰਮ ਕਰ ਲਓ, ਕੋਈ ਗੱਲ ਨਹੀਂ। ਉਹਨੂੰ ਕਹਿੰਦੀ ਹੈਗੀ ਆ ਵੀ 7 ਮਹੀਨੇ ਹੋ ਗਏ ਆ ਮੈਨੂੰ ਏਦਾਂ ਦੀ ਦੁਰਦਸ਼ਾ ਵਿੱਚ ਤੇ ਉਹ ਇੱਥੇ ਹੀ ਕੰਸਰਨ ਨਹੀਂ ਹੈਗੀ, ਉਹ ਕੰਸਰਨ ਹੈਗੀ ਆ ਉਹ ਦੱਸਦੀ ਹੈਗੀ ਆ ਤੇ ਹੋਰ ਵੀ ਸਾਡੀਆਂ ਉਹਦੇ ਨਾਲ ਦੀਆਂ ਸਾਥਣ ਕੁੜੀਆਂ ਜਿਹੜੀਆਂ ਕਿ ਭਾਰਤ ਤੋਂ ਹੈਗੀਆਂ ਤੇ ਉਹ ਉੱਥੇ ਇਸ ਦਲਦਲ 'ਚ ਫਸੀਆਂ ਹੋਈਆਂ ਹੈਗੀਆਂ, ਸਿਮੀਲਰ ਸਿਚੁਏਸ਼ਨ 'ਚ ਆ, ਉਹਨਾਂ ਨੂੰ ਜਿਸਮ ਫਰੋਸ਼ੀ ਦੇ ਧੰਦੇ ਵਿੱਚ ਉਸ ਉਕਸਾਇਆ ਜਾ ਰਿਹਾ ਹੈਗਾ ਤੇ ਉਹਨਾਂ 'ਚ ਉਹਨਾਂ 'ਚੋਂ ਉਹਨੇ ਹੈਲਪ ਕੀਤੀ ਵੀ ਸਾਨੂੰ ਮੈਨੂੰ ਇੱਥੋਂ ਕੱਢੋ। ਇਹੋ ਜਿਹੜੀ ਪਬਲਿਸਾਈਜ਼ ਕੀਤੀ ਸੀਗੀ ਇਹ ਵੀਡੀਓ ਪਾਈ ਸੀਗੀ ਇਹ ਸਿੱਖ ਯੂਥ ਯੂਕੇ ਨੇ ਬਣਾਈ ਸੀਗੀ ਤਾਂ ਮੈਨੂੰ ਜਦੋਂ ਧਿਆਨ ਵਿੱਚ ਸਾਡੇ ਕਮਿਊਨਿਟੀ ਮੈਂਬਰਾਂ ਨੇ ਸਾਡੇ ਸਿੱਖ ਆਗੂਆਂ ਨੇ ਲਿਆਂਦਾ ਤਾਂ ਮੈਂ ਉਸੇ ਵੇਲੇ ਉਹ 5 ਅਕਤੂਬਰ ਦੀ ਗੱਲ ਹੈਗੀ ਆ ਤੇ ਲੈਸਟਰ ਸ਼ਾਇਰ ਦੇ ਚੀਫ ਕੰਸਟੇਬਲ ਜਿਹੜੇ ਪੁਲਿਸ ਦੇ ਹੈਗੇ ਆ ਉਹਨਾਂ ਨਾਲ ਪਰਸਨਲੀ ਮਰਡਰ ਹਟਾਇਆ ਤੇ ਪੁਲਿਸ ਕ੍ਰਾਈਮ ਕਮਿਸ਼ਨਰ ਨਾਲ ਲੈ ਕੇ ਗਿਆ। ਇਹ 8:30-9 ਵਜੇ ਦੀ ਗੱਲ ਆ, ਉਹਨਾਂ ਨੇ ਮੈਟਰ ਟੇਕ ਕੀਤਾ। ਮੈਨੂੰ ਉਹਨਾਂ 12:00 ਕੁਛ ਤੇ ਮਿਡਨਾਈਟ ਨੇ ਪੁਲਿਸ ਦਾ ਫੋਨ ਵੀ ਆ ਗਿਆ, ਉਹਨਾਂ ਨੇ ਰਿਟਨ ਇਨਫੋਰਮੇਸ਼ਨ ਵੀ ਦਿੱਤੀ, ਉਹਨਾਂ ਨੂੰ ਇਨਫੋਰਮੇਸ਼ਨ ਹੋਰ ਵਾਰ ਚੱਲਦੀ ਤੇ ਕੇਸ ਰਜਿਸਟਰ ਕਰ ਲਿਆ ਤੇ ਜੇ ਕਿਸੇ ਨੂੰ ਵੀ ਹੋਰ ਸੂਚਨਾ ਹੋਵੇ ਤੇ ਉਹ ਇੰਸੀਡੈਂਟ ਨੰਬਰ 13 ਤੇ ਇਹੋ ਜਿਹੜਾ 6:10 ਮਿਡਨਾਈਟ 5 ਦੀ ਨਾਈਟ ਤਾਂ 6 ਨੂੰ ਮਾਰਨਿੰਗ ਹੁੰਦਾ ਤੇ ਉਹਦੇ 'ਚ ਦਰਜ ਹੋਇਆ ਹੈਗਾ ਵੀ ਹੋਰ ਵੀ ਆਪਣੇ ਸਾਰੇ ਮੈਂਬਰਾਂ ਨੂੰ ਅਪੀਲ ਕਰੋ, ਕਮਿਊਨਿਟੀ ਨੂੰ ਅਪੀਲ ਕਰੋ ਕਿ ਸਾਨੂੰ ਜੇ ਕੋਈ ਇਨਫੋਰਮੇਸ਼ਨ ਆ ਇਹਦੇ ਲਈ ਦਿੱਤੀ ਜਾਵੇ। ਭਾਵੇਂ ਇਹੋ ਸਾਨੂੰ ਪਤਾ ਲੱਗਾ ਹੈਗਾ ਇਹ ਲਿਸਟਰ ਦਾ ਕੇਸ ਨਹੀਂ ਸੀਗਾ ਇਕੱਲਾ, ਇਹਦੇ ਨਾਲ ਇਹ ਬਹੁਤ ਇੱਕ ਕ੍ਰਿਮੀਨਲ ਗੈਂਗ ਦੇ ਰੂਪ ਵਿੱਚ ਨਾ ਕੰਮ ਕਰਦੇ ਹੈਗੇ ਆ ਤੇ ਉਹ ਅੱਗੇ ਵੀ ਸਾਡੇ ਐਗਜ਼ਾਮਪਲ ਹੈਗੀ ਆ। ਮੈਂ ਇਹੋ ਪੁਲਿਸ ਨਾਲ ਇਹ ਮੈਟਰ ਵੀ ਟੇਕ ਕੀਤਾ ਤੇ ਅੱਗੇ ਵੀ ਹਜ਼ਾਰਾਂ ਕੁੜੀਆਂ ਜਿਹੜਾ ਉਹਨਾਂ ਨੂੰ ਗਰੂਮਿੰਗ ਤੇ ਹੋਰ ਏਦਾਂ ਦੇ ਗਲਤ ਕੰਮਾਂ ਵਿੱਚ ਉਕਸਾਇਆ ਗਿਆ ਉਹ ਸੀਗੀਆਂ ਟੇਕਵੇ ਸ਼ੋਪਾਂ ਸੀਗੀਆਂ, ਟੈਕਸੀ ਡਰਾਈਵਰ ਸੀ ਇਨਵੋਲਵ ਜਿੱਥੇ ਉਹ ਉਹਨਾਂ ਦੇ ਝਾਂਸੇ ਵਿੱਚ ਆ ਗਈਆਂ ਤੇ ਜੇ ਅਥਾਰਟੀਜ਼ ਉਦੋਂ ਪੁਲਿਸ ਚੰਗੀ ਤਰ੍ਹਾਂ ਵਰਕ ਕਰਦੀ ਤਾਂ ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਹਜ਼ਾਰਾਂ ਬੱਚੀਆਂ ਨੂੰ ਬਚਾ ਸਕਦੇ ਸੀ। ਪੁਲਿਸ ਨੇ ਬਹੁਤ ਲਿਸਨ ਕੀਤਾ ਉਸ ਗੱਲ ਨੂੰ ਤੇ ਫਰਦਰ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਅਸੀਂ ਇਹੋ ਜੇ ਇਹਦੀ ਡੂੰਘਾਈ ਵਿੱਚ ਜਾਈਏ ਤੇ ਬੱਚੇ ਕਾਹਦੇ ਕਿੱਦਾਂ ਸ਼ਿਕਾਰ ਹੁੰਦੇ ਹੈਗੇ ਆ। ਇਸ ਵੇਲੇ ਸਟੂਡੈਂਟ ਵੀਜ਼ਾ ਜਿਹੜਾ ਹੈਗਾ ਉਹਦੇ ਵਿੱਚ ਪਿਛਲੇ ਟਾਈਮ ਵਿੱਚ ਕੁਛ ਗੌਰਮੈਂਟ ਨੇ ਰਿਲੈਕਸੇਸ਼ਨਾਂ ਕੀਤੀਆਂ ਹੈਗੀਆਂ ਜਿਹਦੇ ਵਿੱਚ ਉੱਥੇ ਏਜੰਟਾਂ ਦੀ ਪੰਜਾਬ ਦੇ ਵਿੱਚ ਕੀ ਇੰਡੀਆ ਕੀ ਪਾਕਿਸਤਾਨ ਕੀ ਉਹਨਾਂ ਦੀ ਤਾਂ ਚਾਂਦੀ ਲੱਗ ਗਈ ਆ। ਇਸ ਵੇਲੇ ਜਿਹੜੀ ਇੱਕ ਉਹ 20-20 ਲੱਖ ਰੁਪਈਆ ਸਟੂਡੈਂਟਾਂ ਕੋਲ ਚਾਰਜ ਕਰਦੇ ਆ ਜਿਹਦੇ ਵਿੱਚ ਇਸ ਵੇਲੇ ਜਿਹੜੀ ਫੀਸ ਹੈਗੀ ਨਾ ਐਨੂਅਲ ਉਹ ਅਰਾਊਂਡ 11,000 ਸਮਥਿੰਗ ਹੈਗਾ ਪਾਉਂਡ, ਜਿਹੜੇ ਦੂਸਰੇ ਇੱਥੇ ਦੇ ਹੋਮ ਸਟੂਡੈਂਟ ਆ ਉਹ 9,000 ਉਹਨਾਂ ਦੀ ਹੈਗੀ ਆ ਐਨੂਅਲ ਫੀ, ਪਰ ਉਹ 11,000 ਜਿਹੜੇ ਆ ਏਜੰਟ ਕੀ ਕਰਦੇ ਆ ਜਿਹੜੇ ਮੇਰੇ ਧਿਆਨ ਵਿੱਚ ਕੇਸ ਆਏ ਆ ਉਹ ਪਹਿਲਾਂ ਇੱਕੋ ਹੀ ਸਮੈਸਟਰ ਦੀ ਉਹਨਾਂ ਦੀ ਫੀਸ ਦਿੰਦੇ ਆ, ਪੂਰੀ 11,000 ਪਾਉਂਡ ਵੀ ਨਹੀਂ ਪੇ ਕਰਦੇ ਤਾਂ ਬਾਕੀ ਉਹਨਾਂ ਕੋਲ 20-20 ਲੱਖ ਰੁਪਈਆ ਬਟੋਰੀ ਜਾ ਰਹੇ ਆ। ਉਹ ਬੱਚੇ ਕੀ ਕਰਦੇ ਆ ਜਦੋਂ ਇੱਥੇ ਆਉਂਦੇ ਹੈਗੇ ਆ ਉਹਨਾਂ ਨੂੰ ਸੀਰੀਅਸ ਕ੍ਰਾਈਸਿਸ ਦਾ ਸਾਹਮਣਾ ਕਰਨਾ ਪੈਂਦਾ। ਜਦਕਿ ਯੂਕੇ ਦੀ ਇੱਕ ਸਟੂਡੈਂਟ ਵਿੱਚ ਜੇ ਦੇਖਿਆ ਜਾਵੇ ਜਿਹੜੀ ਇੱਕ ਐਵਰੇਜ ਲਿਵਿੰਗ ਜਾਣਾ ਨਾ ਉਹਨਾਂ ਨੂੰ 12,200 ਪਾਉਂਡ
ਚਾਹੀਦਾ ਆ ਰਹਿਣ ਵਾਸਤੇ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਹੈਗਾ ਕਿ ਜਿਹੜੀ ਨੈਸ਼ਨਲ ਸਟੂਡੈਂਟ ਅਕੋਮੋਡੇਸ਼ਨ ਦੇ ਸਰਵੇ ਦੇ ਅਨੁਸਾਰ 2000 ਸਟੂਡੈਂਟ ਨੂੰ ਉਹਨਾਂ ਨੂੰ ਰੈਂਟ ਜਿਹੜਾ 148 ਪਾਉਂਡ ਪਰ ਵੀਕ ਦੇਣਾ ਪੈਂਦਾ ਆ, ਇਹ ਨਾਰਦਰਨ ਆਈਲੈਂਡ ਵਿੱਚ 99 ਪਾਉਂਡ ਆ ਕੋਸਟ ਰਫਲੀ, ਪਰ ਇਹਦੇ ਨਾਲ ਉਹਨਾਂ ਦੀ ਯੂਟਿਲਿਟੀ ਬਿੱਲ ਵੀ ਜਿਹੜੇ ਹੈਗੇ ਆ ਉਹ 70 ਪਾਉਂਡ ਪਰ ਮੰਥ ਉਹ ਵੀ ਅਦਾ ਕਰਨੇ ਪੈਂਦੇ ਆ। ਵੀਕਲੀ ਉਹਨਾਂ ਨੂੰ ਫੂਡ ਦੇ ਵਾਸਤੇ 30 ਤੋਂ 50 ਪਾਉਂਡ ਮਿਨੀਮਮ ਚਾਹੀਦੇ ਹੈਗੇ ਆ, ਤੇ ਉਹਨਾਂ ਨੂੰ ਆਪਣੀਆਂ ਬੁੱਕਸ ਵਾਸਤੇ ਜਿਹੜੀਆਂ ਕਿ ਉਹਨਾਂ ਨੇ ਇੱਥੇ ਕੋਰਸ ਨੂੰ ਅਪਡੇਟ ਕਰਨਾ ਉਹਦੇ ਉੱਤੇ ਵੀ ਉਹਨੂੰ 30 ਪਾਉਂਡ ਉਹਨਾਂ ਦੇ, ਕਿਉਂਕਿ ਸਾਰੀਆਂ ਬੁੱਕਸ ਕਈ ਵਾਰ ਲਾਇਬ੍ਰੇਰੀ ਤੋਂ ਨਹੀਂ ਮਿਲਦੀਆਂ ਹੈਗੀਆਂ ਤੇ ਸਾਰਿਆਂ ਨੂੰ ਲੋੜ ਹੁੰਦੀ ਲਾਇਬ੍ਰੇਰੀ ਚ, 30 ਪਾਉਂਡ ਰਫਲੀ ਉਹਨਾਂ ਨੂੰ ਸਾਰਾ ਕੁਛ ਪੜ੍ਹਨ ਦੇ ਬੁੱਕਸ ਵਗੈਰਾ ਹੋਰ ਸਟੇਸ਼ਨਰੀ ਚਾਹੀਦੀ ਹੈਗੀ ਆ। ਜੇ ਉਹਨਾਂ ਨੇ ਉਹਨਾਂ ਨੂੰ ਫੋਨ ਵੀ ਚਾਹੀਦਾ ਹੈਗਾ, ਫੋਨ ਤੋਂ ਬਗੈਰ ਉਹਨਾਂ ਦਾ ਕੰਮ ਨਹੀਂ ਚੱਲਦਾ, 20 ਪਾਉਂਡ ਦਾ ਉਹ ਵੀ ਐਵਰੇਜ ਚਾਹੀਦੇ ਆ ਮੰਥਲੀ, ਇਹਦੇ ਮਤਲਬ ਕਲੋਥ ਵੀ ਕੱਪੜੇ ਵੀ ਚਾਹੀਦੇ ਆ ਗਰਮ ਜਾਂ ਹੋਰ ਵੀ ਆ ਉਹ ਵੀ ਅਰਾਊਂਡ 40 ਪਾਉਂਡ ਉਹ ਚਾਹੀਦੇ। ਇਹੋ ਰਲਾ ਕੇ ਉਹ ਆਉਂਦੇ ਹੀ ਇੱਕ ਮਾਪੇ ਜਿਹੜੇ ਆ ਉੱਥੋਂ ਕਰਜ਼ੇ ਚੱਕ ਕੇ ਭੇਜਦੇ ਆ ਉਹਨਾਂ ਨੂੰ, ਪਰ ਉਹ ਐਕਸਪੈਕਟ ਕਰਦੇ ਆ ਸਾਡਾ ਬੱਚਾ ਬਲੈਸ 'ਚ ਪਹੁੰਚ ਗਿਆ, ਹੁਣ ਸਾਨੂੰ ਚਾਹੇ ਕੁੜੀ ਆ ਜਾਂ ਮੁੰਡੇ ਆ ਤੇ ਉਹ ਉੱਥੇ ਉਹਨੂੰ 20 ਘੰਟੇ ਕਰਨ ਦਾ ਰਾਈਟ ਆ ਕੰਮ, ਤਾਂ 20 ਘੰਟੇ ਨਾਲ ਮੈਕਸੀਮਮ ਜੇ ਉਹਨੂੰ ਆਉਂਦੇ ਨੂੰ ਫਰਜ਼ ਕੀਤਾ ਕੰਮ ਹੀ ਪਹਿਲਾਂ ਤਾਂ ਮਿਲਦਾ ਨਹੀਂ, ਤੇ 20 ਘੰਟੇ ਜੇ ਉਹਨੂੰ ਕੰਮ ਵੀ ਮਿਲੇ ਤਾਂ ਉਹ 200 ਪਾਉਂਡ ਤੋਂ ਉੱਤੇ ਅਰਨ ਨਹੀਂ ਵੀਕ ਦਾ ਕਰ ਸਕਦਾ, 800 ਪਾਉਂਡ ਕਮਾਉਂਦਾ ਤੇ ਉਹ ਉਹਨੂੰ ਆਪਣੇ ਜਿਹੜਾ ਹੈਗਾ ਕਾਲਜ ਵੀ ਜਾਣਾ ਪੈਂਦਾ, ਉਹਨੂੰ ਆ ਜਾਂਦਾ ਸਟੂਡੈਂਟ ਆ ਜਾਂਦੇ ਕ੍ਰਾਈਸਿਸ ਵਿੱਚ, ਉਹ ਉਹਨਾਂ ਦੇ ਮਾਪਿਆਂ ਦਾ ਵੀ ਪ੍ਰੈਸ਼ਰ ਹੁੰਦਾ ਤੇ ਅਸੀਂ ਕਿਸ ਤਰ੍ਹਾਂ ਇਹਨੂੰ ਸਾਨੂੰ ਪੈਸੇ ਮੋੜੂਗਾ, 20 ਲੱਖ ਅਸੀਂ ਚੱਕ ਕੇ ਭੇਜਿਆ ਹੈਗਾ ਤੇ ਉਹਨਾਂ ਨੂੰ ਇਹੋ ਮਜਬੂਰਨ ਤੌਰ ਤੇ ਇਹੋ ਦਲਾਲ ਦੱਲੇ ਜਿਹੇ ਕਿਸਮ ਦੇ ਲੋਕ ਜਿਹੜੇ ਆ ਇੱਦਾਂ ਦੇ ਗੈਂਗ ਬਣਾਇਓ ਆ ਜਿਹਨੇ ਉਹਨਾਂ ਦੇ ਉਹ ਅੜਕੇ 'ਚ ਆ ਜਾਂਦੇ ਆ ਤੇ ਉਹ ਉਹਨਾਂ ਨੂੰ ਸਪਲਾਈਜ ਕਰਦੇ ਆ। ਇੱਦਾਂ ਦੇ ਕੇਸ ਜਿਹੜੇ ਆ ਉਹ ਕਾਫੀ ਸਾਡੇ ਹੁਣ ਧਿਆਨ ਵਿੱਚ ਆ ਰਹੇ ਹੈਗੇ ਆ, ਅਸੀਂ ਵੀ ਨਿਗਾਹ ਰੱਖ ਰਹੇ ਹੈਗੇ ਹਾਂ, ਆਪਣੀ ਕਮਿਊਨਿਟੀ ਨੂੰ ਵੀ ਇਹੋ ਕਹਿੰਦੇ ਹਾਂ ਕਿ ਤੁਸੀਂ ਜ਼ਰੂਰ ਇਹਦੇ ਵਿੱਚ ਕੋਸ਼ਿਸ਼ ਕਰੋ ਕਿ ਆਪਣੇ ਸਟੂਡੈਂਟਾਂ ਦੀ ਹੈਲਪ ਕਰੋ। ਉੱਥੋਂ ਧੜਾ ਧੜ ਸਟੂਡੈਂਟ ਤਾਂ ਆਈ ਜਾਂਦੇ, ਉਹਨਾਂ ਦਾ ਕੋਈ ਕੁਆਲੀਫਾਸ ਨਹੀਂ, ਉੱਥੋਂ ਵੀ ਜੇ ਅਸੀਂ ਇੱਕ ਜੇ ਆਪਣੇ ਕਿਸੇ ਆਪਣੇ ਸੰਬੰਧੀ ਨੂੰ ਦੱਸੀਏ ਕਿ ਸਿਚੁਏਸ਼ਨ ਆ ਰਿਹਾ ਤੇ ਉੱਥੇ ਜਿਹੜੀ ਆ ਦੇਖੋ ਇਹਨਾਂ ਦਾ ਗੱਲ ਨਹੀਂ ਬਣਨੀ ਹੈਗੀ, ਆਹ ਸਿਚੁਏਸ਼ਨ ਹੈਗੀ ਆ, ਸਰਵਾਈਵ ਕਰਨਾ ਬਹੁਤ ਮੁਸ਼ਕਲ ਆ, ਪਰ ਉੱਥੇ ਰਿਸ਼ਤੇਦਾਰ ਸੰਬੰਧੀ ਵੀ ਸਾਡੇ ਉੱਥੋਂ ਕੋਈ ਨਹੀਂ ਸੁਣਦੇ ਹੈਗੇ। ਉੱਥੇ ਹੁਣ ਇਹੋ ਸਮਾਜ ਸੇਵਕ ਜਿਹੜੀਆਂ ਆਰਗੇਨਾਈਜੇਸ਼ਨਾਂ ਆ ਉਹਨਾਂ ਦਾ ਜ਼ਰੂਰ ਫਰਜ਼ ਬਣਦਾ, ਚਾਹੇ ਗੁਰਦੁਆਰਿਆਂ ਗੁਰੂ ਜੀ ਕਹਿੰਦੇ ਗੋਲਕ ਦਾ ਗਰੀਬ ਦਾ ਮੂੰਹ, ਤੇ ਉਹ ਹੁਣ ਇਹੋ ਇਹਦੇ ਵਾਸਤੇ ਸਾਰੇ ਗੁਰੂ ਘਰਾਂ ਨੂੰ ਕੀ ਮੰਦਰਾਂ ਨੂੰ ਕੀ ਮਾਸਕਾਂ ਨੂੰ ਕੀ ਉੱਥੇ ਰਿਸੋਰਸਿਸ ਆਉਂਦੇ ਆ, ਆਪਣੇ ਆਪਣੇ ਸਟੂਡੈਂਟਾਂ ਨੂੰ ਸਾਂਭ ਲਓ, ਤੂੰ ਆਪਣਾ ਨੇਸ਼ਨ ਜਿਹੜੀ ਆ ਤੁਹਾਡੀ ਜਿਹੜੀ ਆ ਇੱਥੇ ਜੇ ਇਹੋ ਆ ਪਿੱਛੇ ਜੇ ਕੁੜੀਆਂ ਦਾ ਇਹ ਵੀ ਹੈਗੇ ਆ ਤੇ ਕਿੰਨੀਆਂ ਰਿਪੋਰਟਾਂ ਪਿੱਛੇ ਟਾਈਮ ਵੀ ਆ ਗਈਆਂ ਉਹਨਾਂ ਨੂੰ ਮਸਾਜ ਪਾਰਲਰ ਵਿੱਚ ਜਾਂ ਹੋਰ ਇਹੋ ਜਿਹੇ ਜਸਮ ਫਰੋਸ਼ੀ ਦੇ ਧੰਦਿਆਂ ਦੇ ਵਿੱਚ ਉਹਨਾਂ ਨੂੰ ਉਕਸਾਇਆ ਜਾਂਦਾ ਹੈਗਾ। ਹੁਣ ਜਿਹੜੀਆਂ ਯੂਨੀਵਰਸਿਟੀ ਨੇ ਵੀ ਜਿਹੜੀ ਹੈਗੀਆਂ ਯੂਕੇ ਦੀਆਂ ਯੂਨੀਵਰਸਿਟੀਆਂ ਨੇ ਵੀ ਇਹਦੇ ਵਿੱਚ ਵਿਜੀਲੈਂਟ ਲੋਕਾਂ ਨੂੰ ਕਹਿਣ ਲਈ ਕਿਹਾ ਹੈਗਾ ਕਿ ਜਿਹੜਾ ਸਟੂਡੈਂਟ ਵੀਜ਼ਾ ਆ ਇਹਦੇ ਨਾਲ ਕਾਫੀ ਐਕਸਪਲਾਈਟੇਸ਼ਨ ਹੋ ਰਹੀ ਹੈਗੀ ਆ, ਜਿਹੜੇ ਕਿ ਸਪੈਸ਼ਲੀ ਜਿਹੜੇ ਲੋਕ ਉੱਥੇ ਆਉਂਦੇ ਹੈਗੇ ਆ ਸਪੈਸ਼ਲੀ ਇੰਡੀਆ ਤੋਂ ਜਾਂ ਫਿਲੀਪਾਈਨ ਤੋਂ ਜਾਂ ਹੋਰ ਇੱਦਾਂ ਦੇ ਅਫਰੀਕਨ ਨੇਸ਼ਨ ਤੋਂ ਉਹਨਾਂ ਦੀ ਬਹੁਤ ਲੁੱਟ ਹੋ ਰਹੀ ਆ। ਜਿਹੜੀ ਇਹ ਯੂਕੇ ਦੀਆਂ ਯੂਨੀਵਰਸਿਟੀਆਂ ਨੇ ਜਿਹੜਾ ਨਵਾਂ ਇਹ ਹਾਈਲਾਈਟ ਕੀਤਾ ਹੈਗਾ ਤੇ ਉਹਨਾਂ ਨੂੰ ਉਹ ਗ੍ਰੀਨ ਵਿੱਚ ਉਹਨਾਂ ਨੇ ਕੀਤਾ ਹੈਗਾ, ਚੈਸਟਰ ਵਿੱਚ ਕੀਤਾ ਹੈਗਾ, ਟੀ ਸਾਈਡ ਯੂਨੀਵਰਸਿਟੀਆਂ ਵਿੱਚ ਕੀਤਾ ਹੈਗਾ ਕਿ ਉੱਥੇ ਉਹ ਬਹੁਤ ਜ਼ਿਆਦਾ ਸਟੂਡੈਂਟ ਆਉਂਦੇ ਆ, ਉਹ ਆ ਕੇ ਨਾ ਤਾਂ ਕੋਈ ਲੈਕਚਰ ਅਟੈਂਡ ਕਰਦੇ ਆ, 80-80 ਘੰਟੇ ਕੰਮ ਕਰਦੇ ਆ, ਇੱਕ ਇੱਕ ਰੂਮ ਵਿੱਚ 4-4, 5-5 ਬੰਦੇ ਜਿਹੜੇ ਆ ਉਹ ਰਹਿੰਦੇ ਹੈਗੇ ਆ, ਬਹੁਤ ਦੁਰਦਸ਼ਾ ਵਿੱਚ ਉਹ ਹੈਗੇ ਆ। ਜਿਹੜੇ ਸਟੂਡੈਂਟ ਕਹਿੰਦੇ 80 ਘੰਟੇ ਕੰਮ ਕਰਨਾ ਆ ਉਹ ਯੂਨੀਵਰਸਿਟੀ ਕਿਹੜੇ ਟਾਈਮ ਜਾਊਗਾ, ਆਪਣੀ ਉਹ ਫਿਰ ਜਿਹੜੀ ਆ ਉਹਨਾਂ ਨੂੰ 20 ਘੰਟੇ ਦਾ ਰਾਈਟ ਆ, 80 ਘੰਟੇ ਕੰਮ ਕਰਦੇ ਆ ਬਿਲੋ ਜਿਹੜੀ ਆ ਮਿਨੀਮਮ ਵੇਜਿਸ ਤੋਂ ਵੀ ਬਹੁਤ ਘੱਟ ਪੈਸੇ ਉਹਨਾਂ ਨੂੰ ਉਹਨਾਂ ਦੀ ਲੁੱਟ ਜਿੰਨੀ ਹੁੰਦੀ ਆ। ਇਹੋ ਇਹਨਾਂ ਦਾ ਯੂਨੀਵਰਸਿਟੀ ਦਾ ਕਹਿਣਾ ਹੈਗਾ
ਤੇ ਉਹਨਾਂ ਦੀ ਇਸ ਵੇਲੇ ਜਿੰਨੀ ਐਕਸਪਲਾਈਟੇਸ਼ਨ ਹੁੰਦੀ ਆ ਇਹਦੇ 'ਚ ਸਾਰਿਆਂ ਨੂੰ ਸਾਨੂੰ ਧਿਆਨ ਦੇਣਾ ਪਊਗਾ। ਇਹਦੇ 'ਚ ਜਿਹੜਾ ਇੱਕ ਨੋਟਿੰਗਮ ਜਿਹੜੀ ਆ ਯੂਨੀਵਰਸਿਟੀ ਆਫ ਨੋਟਿੰਗਮ ਆ ਜਿਹੜਾ ਕਿ ਲਾਰਜੈਸਟ ਗਰੁੱਪ ਆ ਮਾਡਰਨ ਸਲੇਵਰੀ ਰਿਸਰਚਰ ਦਾ, ਉਹਨਾਂ ਨੇ ਕਿਹਾ ਹੈਗਾ ਵੀ ਸਟੂਡੈਂਟ ਇਸ ਵੇਲੇ ਹਾਈ ਰਿਸਕ ਵਿੱਚ ਆ। ਇਹਦੇ ਲਈ ਅੱਜ ਸਾਨੂੰ ਜਿੱਥੇ ਜਿੱਥੇ ਵੀ ਹੈਗੇ ਹਾਂ ਇਹੋ ਸਾਨੂੰ ਇੱਕ ਤਾਂ ਹੈਗਾ ਜੇ ਕਿਸੇ ਨਾਲ ਲੁੱਟ ਹੁੰਦੀ ਆ ਤਾਂ ਇੱਕ ਹੈਗਾ ਕਿ ਵਿਦਿਆਰਥੀਆਂ ਨੂੰ ਆਪ ਵੀ ਅੱਗੇ ਆਉਣਾ ਚਾਹੀਦਾ। ਜੇ ਉਹ ਇਹ ਹੈਪਨਿੰਗ ਹੋ ਜਾਂਦੀਆਂ ਕੁੜੀਆਂ ਦੱਸਦੀਆਂ ਨੇ ਮੁੰਡੇ, ਇਹ ਕੁੜੀਆਂ ਹੀ ਨਹੀਂ ਇਕੱਲੀਆਂ ਮੁੰਡੇ ਵੀ ਇਹਦੇ ਵਿੱਚ ਉਹ ਗੈਂਗ ਇਨਵੋਲਵ ਕਰਦੇ ਆ, ਉਹ ਮੁੰਡੇ ਵੀ ਇਹਦਾ ਸ਼ਿਕਾਰ ਹੋ ਜਾਂਦੇ ਆ ਤੇ ਉਹ ਲਹਿਰੇ ਲਹਿਰੇ ਮੁੰਡੇ ਲੱਭਦੇ ਆ ਤੇ ਜਿਹੜੇ ਕਿ ਉਹਨਾਂ ਦਾ ਇਹਨਾਂ ਦਾ ਜਿਸਮਾਨੀ ਤੌਰ ਤੇ ਉਹ ਸ਼ੋਸ਼ਣ ਕਰਦੇ ਆ। ਇਹਦੇ ਵਿੱਚ ਉਹ ਉਹਨਾਂ ਨਾਲ ਹੁੰਦਾ ਰਹਿੰਦਾ ਆ ਪਰ ਉਹ ਪਹਿਲੇ ਸਟੇਜ ਤੇ ਕਦੀ ਦੱਸਦੇ ਨਹੀਂ, ਜਦੋਂ ਇਨਾਕ ਹੋ ਜਾਂਦੀ ਆ ਤੇ ਉਹਦੇ ਤੋਂ ਬਾਅਦ ਉਹ ਜਿਹੜੇ ਗੈਂਗ ਆ ਹੋਰ ਐਕਸਪਲਾਈਟ ਕਰਨਾ ਚਾਹੁੰਦੇ ਆ ਉਹਨਾਂ ਨੂੰ ਤੇ ਉਹਨਾਂ ਦੀ ਦੁਰਦਸ਼ਾ ਹੋ ਜਾਂਦੀ। ਪਹਿਲਾਂ ਤਾਂ ਉਹਨਾਂ ਨੂੰ ਡਰੱਗ ਤੇ ਵੀ ਲਾ ਲੈਂਦੇ ਆ ਕਈਆਂ ਨੂੰ ਤੇ ਉਹ ਦੁਰਦਸ਼ਾ ਹੋ ਜਾਂਦੀ ਆ ਉਹਨਾਂ ਨੂੰ ਜਦੋਂ ਇੱਥੇ ਆਉਂਦਾ ਆ ਵੀ ਸਾਥੀ ਤਾਂ ਬਹੁਤ ਲੁੱਟੇ ਗਏ ਆ ਆ ਵੀ ਸਾਡੇ ਨਾਲ ਅਸੀਂ ਕਾਰਨ ਕੀ ਆ ਇੱਥੇ ਭਾਰਤ ਤੋਂ ਪਾਕਿਸਤਾਨ ਤੋਂ ਆਪਣਾ ਕੈਰੀਅਰ ਬਣਾਉਣ, ਸਾਨੂੰ ਤਾਂ ਇਹੋ ਡੂੰਘੇ ਜੰਜਾਲ ਵਿੱਚ ਫਸਾ ਲਿਆ। ਉੱਥੇ ਜਿਹੜੀ ਇਹੋ ਦਿਸ਼ਾ ਦੁਰਦਸ਼ਾ ਹੈਗਾ ਉਹ ਅੱਜ ਸਾਨੂੰ ਸੰਭਾਲਣ ਦੀ ਲੋੜ ਹੈਗੀ ਆ। ਉਹਨਾਂ ਨੂੰ ਉਹਨਾਂ ਦੀ ਜੇ ਵੀ ਕਿਸੇ ਦੀ ਇਨਸਾਨੀਅਤ ਜਾਗਦੀ ਆ ਤੇ ਅਸੀਂ ਇੱਕ ਤਾਂ ਵਿਦਿਆਰਥੀਆਂ ਨੂੰ ਇਸ ਵੇਲੇ ਜਿੱਥੇ ਜਿੱਥੇ ਸਾਨੂੰ ਸੁਣ ਰਹੇ ਆ ਜਿੱਥੇ ਆ ਸਮਾਵਾਂ ਨੂੰ ਕਹਿੰਦੇ ਆ ਉਹਨਾਂ ਨੂੰ ਕਹਿੰਦੇ ਆ ਤੇ ਆਪਣੇ ਆਪਣੇ ਕਿਸੇ ਗੁਰਦੁਆਰੇ 'ਚ ਜਾ ਕੇ ਕੰਟੈਕਟ ਕਰ ਲਓ ਜਾਂ ਕਿਸੇ ਹੋਰ ਸਮਾਜ ਸੇਵਾ 'ਚ ਪੁਲਿਸ ਨੂੰ ਤੁਸੀਂ ਕੰਟੈਕਟ ਕਰ ਲਓ। ਸਾਡੀਆਂ ਇੰਡੀਅਨ ਵਰਕਰ ਐਸੋਸੀਏਸ਼ਨ ਦੀਆਂ ਆਲਮੋਸਟ ਸਾਰੇ ਗ੍ਰੇਟ ਬ੍ਰਿਟੇਨ ਵਿੱਚ ਬ੍ਰਾਂਚਾਂ ਹੈਗੀਆਂ, ਸਾਡੇ ਕਿਸੇ ਕਾਰਕੁਨ ਨਾਲ ਸੰਬੰਧ ਕਰ ਲਓ। ਤੁਸੀਂ ਜੇ ਕਿਸੇ ਨੂੰ ਦੱਸੋਗੇ ਨਹੀਂ ਤੁਹਾਡੀ ਕਿਸੇ ਨੇ ਹੈਲਪ ਨਹੀਂ ਕਰਨੀ, ਇਹੋ ਇਸ ਵੇਲੇ ਤਾਂ ਹੀ ਤੁਸੀਂ ਅਸੀਂ ਇਕੱਠੇ ਹਮਲਾ ਮਾਰਾਂਗੇ ਤਾਂ ਇਹਦੇ ਲਈ ਕੁਛ ਅਸੀਂ ਬਚਾਅ ਕਰ ਸਕਾਂਗੇ। ਹਾਂਜੀ ਡਾਕਟਰ ਸਾਹਿਬ ਅੱਗੇ ਕੋਈ ਕੁਛ ਤੁਹਾਡੇ ਕੋਈ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਆ ਤਾਂ ਮੈਂ ਕਿਉਂਕਿ ਇਸ ਇਸ਼ੂ ਤੇ ਮੈਂ ਵਾਈਡਰ ਤੌਰ ਤੇ ਕੰਮ ਕੀਤਾ ਹੈਗਾ ਤੇ ਮੈਂ ਲਿਸਟ ਸ਼ਾਹ ਪੁਲਿਸ ਨਾਲ ਬਹੁਤ ਐਕਟਿਵਲੀ ਕੰਮ ਕਰ ਰਿਹਾ ਹੈਗਾ ਆਪਣੇ ਬੱਚਿਆਂ ਨੂੰ ਬਚਾਉਣ ਲਈ। ਸ਼ੀਤਲ ਜੀ ਬਹੁਤ ਬਹੁਤ ਮਿਹਰਬਾਨੀ, ਤੁਸੀਂ ਬਹੁਤ ਡਿਟੇਲ ਵਿੱਚ ਕਿਉਂਕਿ ਤੁਸੀਂ ਆਪ ਇਹਦੇ ਵਿੱਚ ਖੁਦ ਜਿਹੜਾ ਹੈਗਾ ਕੰਮ ਕਰ ਰਹੇ ਉਹਨਾਂ ਨੂੰ ਬਚਾਉਣ ਦੇ ਲਈ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਥੈਂਕ ਯੂ ਫੋਰ ਆਲ ਦੀ ਇਨਫੋਰਮੇਸ਼ਨ ਐਂਡ ਕੈਰੀ ਔਨ ਡੂਇੰਗ ਦਾ ਗੁੱਡ ਜੋਬ। ਥੈਂਕ ਯੂ। ਇਹ ਤਾਂ ਸੀ ਜੀ ਮੇਰੇ ਵੀਰ ਸ਼ੀਤਲ ਸਿੰਘ ਗਿੱਲ ਹੋਣੀ ਜਿਹੜੇ ਲੈਸਟਰ ਤੋਂ ਸੀ, ਇੰਡੀਅਨ ਵਰਕਰਸ ਐਸੋਸੀਏਸ਼ਨ ਦੇ ਇਹ ਜਨਰਲ ਸੈਕਟਰੀ ਹੈਗੇ ਆ ਜਿਨ੍ਹਾਂ ਨੇ ਬਹੁਤ ਡਿਟੇਲ ਵਿੱਚ ਕੰਮ ਕੀਤਾ ਅਤੇ ਪੁਲਿਸ ਨਾਲ ਵੀ ਕੰਮ ਕਰਿਆ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਡਾਕਟਰ ਸਾਹਿਬ ਮੈਂ ਫਕੀਰ ਚੰਦ ਚੌਹਾਨ ਬੋਲਦਾ ਬਰਮਿੰਘਮ। ਚੌਹਾਨ ਸਾਹਿਬ ਤੁਹਾਡਾ ਇਹਦੇ ਬਾਰੇ ਕੀ ਐਕਸਪੀਰੀਅੰਸ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਦੇਖੋ ਇਹ ਜਿਹੜਾ ਵਿਸ਼ਾ ਹੈਗਾ ਇਹ ਬਹੁਤ ਗੰਭੀਰ ਵਿਸ਼ਾ ਹੈ। ਹਾਂਜੀ ਹਾਂਜੀ। ਕਿਉਂਕਿ ਦੇਖੋ ਜਿਹੜੇ ਮਤਲਬ ਲੜਕੀਆਂ ਦਾ ਇਸ ਮੁਲਕ ਦੇ ਵਿੱਚ ਆਉਣਾ, ਹਾਂ ਇਹ ਤਾਂ ਦੇਖੋ ਆਉਣ ਬਾਰੇ ਪਹਿਲਾਂ ਤਾਂ ਪੂਰੀ ਤਰ੍ਹਾਂ ਪਤਾ ਹੋਣਾ ਚਾਹੀਦਾ ਵੀ ਉਹ ਲੜਕੀ ਉਹਨੇ ਜਾ ਕੇ ਪੜ੍ਹਾਈ ਕਰਨੀ ਹੈ ਜਾਂ ਕੀ ਕਰਨੀ, ਕਿਉਂਕਿ ਉੱਥੋਂ ਲੜਕੀਆਂ ਜਿਹੜੇ ਮਾਪਿਆਂ ਦਾ ਵੀ ਬਹੁਤ ਕਸੂਰ ਆ। ਹਾਂਜੀ ਹਾਂਜੀ। ਕਿਉਂਕਿ ਲੋਕ ਇੱਦਾਂ ਦੇ ਉੱਥੇ ਮਤਲਬ ਫਿਰਦੇ ਆ ਵੀ ਜਾਣੀ ਉਹ ਕਿਸੇ ਨੂੰ ਸਹੀ ਗੱਲ ਨਹੀਂ ਦੱਸਦੇ ਔਰ ਫਸਾ ਲੈਂਦੇ ਆ ਤਾਂ ਉਹ ਫਿਰ ਪੈਸੇ ਵੀ ਲੈਂਦੇ ਆ। ਹਾਂਜੀ ਹਾਂਜੀ। ਵੀ ਕਿਸੇ ਨਾ ਕਿਸੇ ਤਰ੍ਹਾਂ ਇਹ ਲੜਕੀ ਜਾਣੀ ਬਾਹਰ ਚਲ ਜਾਵੇ ਤਾਂ ਉੱਥੇ ਹੁਣ ਜੋ ਕੁਛ ਇੱਥੇ ਆ ਕੇ ਵਾਪਰਦਾ। ਗੱਲ ਤਾਂ ਇਹ ਹੈਗੀ ਆ ਵੀ ਉਹ ਤਾਂ ਕਈਆਂ ਦਾ ਤਾਂ ਬਿਲਕੁਲ ਜਾਣੀ ਜੀਵਨ ਹੀ ਬਰਬਾਦ ਹੋ ਜਾਂਦਾ। ਬਿਲਕੁਲ ਜੀ ਬਿਲਕੁਲ ਬਿਲਕੁਲ। ਜਾਣੀ ਦੇਖੋ ਪਹਿਲਾਂ ਤਾਂ ਬੜੀ ਗੱਲ ਆ ਵੀ ਜੇ ਲੜਕੀ ਇੱਥੇ ਆਉਂਦੀ ਆ ਜਾਂ ਤਾਂ ਉਹ ਪੜ੍ਹੇ, ਕਿਉਂਕਿ ਜਿਹੜੀ ਹੁਣ ਜਿਹੜੀ ਹੋਮ ਮਿਨਿਸਟਰ ਆ ਇੱਥੇ ਦੀ ਸੁਹੇਲਾ ਬ੍ਰੇਵਰਮੈਨ, ਉਹਨੇ ਜਾਣੀ ਇੱਕ ਬਿਆਨ ਦਿੱਤਾ ਔਰ ਉਹਦੇ ਵਿੱਚ ਉਹਨੂੰ ਦੱਸਿਆ ਵੀ ਸਭ ਤੋਂ ਜ਼ਿਆਦਾ ਭਾਰਤ ਤੋਂ ਆਏ ਹੋਏ ਇੱਥੇ ਜਿਹੜੇ ਇਸ ਕੈਟੇਗਰੀ 'ਚ ਆ ਉਹ ਕਾਨੂੰਨ ਦੀ ਉਲੰਘਣਾ ਕਰਦੇ ਆ। ਦੇਖੋ ਇਹ ਕਿੰਨੀ ਮਾੜੀ ਗੱਲ ਹੈ। ਫਿਰ ਉਹ ਦੇਖੋ ਵੀ ਜੇ ਕੋਈ ਲੜਕੀ ਆ ਗਈ ਆ ਤਾਂ ਕਿੰਨੇ ਕੇਸਾਂ ਦੇ ਵਿੱਚ ਉਹ ਲੜਕੀ ਨੇ ਆ ਕੇ ਜਾਂ ਪੜ੍ਹਾਈ ਕੀਤੀ ਆ ਜਾਂ ਸ਼ਾਦੀ ਕੀਤੀ ਹੈ, ਕਿਉਂਕਿ ਬਹੁਤੀਆਂ ਤਾਂ ਖਰਾਬ ਹੋਈਆਂ। ਹੁਣ ਮੈਂ ਇੱਕ ਜਿਹੜਾ ਕੇਸ ਮੇਰੇ ਕੋਲ ਆਇਆ ਸੀਗਾ ਉਹ ਇੱਦਾਂ ਸੀਗੀ ਵੀ ਉਹ ਮੇਰੇ ਨੂੰ ਉਹ ਲੜਕੀ ਕਿਸੇ ਦੇਖ ਕਲਾਕਾਰਾਂ ਦੇ ਨਾਲ ਆ ਗਈ ਇੱਥੇ। ਅੱਛਾ। ਤੇ ਕਲਾਕਾਰਾਂ ਦੇ ਨਾਲ ਆ ਗਈ ਤਾਂ ਉਹਨੀ ਜਾਣੀ ਜਿਹੜੇ ਵਿੱਚ ਇਨਵੋਲਵ ਸੀਗੇ, ਦੇਖੋ ਬਾਪ ਨੇ ਉਹ ਲੜਕੀ ਦੇ ਨੇ
ਉਹਨਾਂ ਨੂੰ ਕਈ ਲੱਖ ਰੁਪਈਆ ਦਿੱਤਾ। ਤੇ ਜਦ ਉਹ ਇੱਥੇ ਆ ਗਈ ਤਾਂ ਉਹਨੇ ਮੂਹਰੇ ਇੰਤਜ਼ਾਮ ਕੀਤਾ ਵੀ ਇੱਕ ਲੜਕਾ ਤੇਰੇ ਨਾਲ ਵਿਆਹ ਕਰਾ ਕੇ ਤੇ ਉਹ ਤੈਨੂੰ ਪੱਕੀ ਕਰੂਗਾ। ਤਾਂ ਉਹ ਜਿਸ ਵੇਲੇ ਰਜਿਸਟਰ ਆਫਿਸ ਦੇ ਵਿੱਚ ਗਏ ਤਾਂ ਉਹ ਜਿਹੜੇ ਉਹਨੇ ਕਾਗਜ਼ ਪੱਤਰ ਦਿਖਾਲੇ ਤਾਂ ਉਹ ਰਜਿਸਟਰ ਕਹਿੰਦਾ ਵੀ ਤੁਹਾਡਾ ਵਿਆਹ ਨਹੀਂ ਹੋ ਸਕਦਾ, ਕਿਉਂਕਿ ਉਹ ਜਦ ਉਹਨਾਂ ਨੂੰ ਨਾ ਕਰ ਦਿੱਤੀ ਤਾਂ ਉਹ ਫਿਰ ਉਹ ਮੇਰੇ ਕੋਲ ਆਏ। ਜਦ ਉਹਨੇ ਮੈਨੂੰ ਕਿਹਾ ਤਾਂ ਉਹਨੇ ਕਿਹਾ, ਮੈਂ ਕਿਹਾ ਵੀ ਨਾ ਕਰਨ ਦੀ ਵਜ੍ਹਾ ਕੀ ਦੱਸੀ ਆ? ਉਹ ਕਹਿੰਦੇ ਜੀ ਵੀ ਜਿਹੜੀ ਇਹ ਲੜਕੀ ਇੰਡੀਆ ਦੇ ਵਿੱਚ ਵਿਆਜੀ ਸੀ ਪਰ ਇਹਦਾ ਪੰਚਾਇਤ 'ਚ ਤਲਾਕ ਹੋਇਆ। ਅੱਛਾ। ਤੇ ਮੈਂ ਕਿਹਾ ਫੇਰ ਲੜਕਾ ਕਿੱਦਾਂ? ਉਹ ਕਹਿੰਦੇ ਵੀ ਲੜਕਾ ਵੀ ਇੱਥੇ ਵਿਆਹ ਸੀ, ਉਹਦਾ ਕੋਰਟ 'ਚ ਤਲਾਕ ਹੋਇਆ। ਅੱਛਾ। ਤੇ ਉਹ ਰਜਿਸਟਰ ਕਹਿੰਦਾ ਵੀ ਮੈਂ ਜਿਹੜਾ ਇੰਡੀਆ ਦਾ ਤਲਾਕ ਆ ਵੀ ਮੈਂ ਉਹਨੂੰ ਸਵੀਕਾਰ ਨਹੀਂ ਕਰਦਾ। ਹੁਣ ਉਹ ਦੇਖੋ ਲੜਕੀ ਦੇ ਬਾਪ ਨੂੰ ਪਹਿਲਾਂ ਤਾਂ ਕਿੰਨੀ ਮਾੜੀ ਗੱਲ ਆ ਵੀ ਉਦਾਂ ਹੀ ਕਿਸੇ ਨੂੰ ਇੰਨੇ ਪੈਸੇ ਦੇ ਤੇ ਔਰ ਲੜਕੀ ਨੂੰ ਇੱਥੇ ਭੇਜ ਦਿੱਤਾ। ਤਾਂ ਉਹ ਫਿਰ ਮੈਂ ਕਿਹਾ ਵੀ ਮੈਂ ਜਾ ਕੇ ਕਰਦਾ ਗੱਲ ਤੁਹਾਡੇ ਨਾਲ। ਉਹ ਜਿਸ ਵੇਲੇ ਮੈਂ ਜਾ ਕੇ ਉੱਥੇ ਰਜਿਸਟਰਾਂ ਨੂੰ ਸਮਝਾਇਆ, ਮੈਂ ਕਿਹਾ ਵੀ ਜਿਹੜੇ ਇੱਥੇ ਤਲਾਕ ਕੋਰਟਾਂ 'ਚ ਹੁੰਦੇ ਆ ਵੀ ਇੰਡੀਆ ਦੇ ਵਿੱਚ ਤਾਂ ਤਲਾਕਾਂ ਨੂੰ ਤੁਸੀਂ ਅਪਲਾਈ ਕਰਦੇ ਹੋ ਛੇਤੀ, ਫੈਸਲਾ ਹੀ ਨਹੀਂ ਹੁੰਦਾ ਵੀ ਉੱਥੇ। ਮੈਂ ਕਿਹਾ ਪੰਚਾਇਤਾਂ ਨੂੰ ਇਹ ਅਧਿਕਾਰ ਦਿੱਤਾ ਆ ਵੀ ਤੁਸੀਂ ਜਿਹੜੇ ਦੋਨੇ ਪਿੰਡਾਂ ਦੀਆਂ ਪੰਚਾਇਤਾਂ ਉਹ ਐਗਰੀ ਹੋ ਜਾਣ ਤਾਂ ਤਲਾਕ ਹੋ ਜਾਂਦਾ। ਮੈਂ ਕਿਹਾ ਇਹ ਲੜਕੀ ਦੇ ਕੋਲ ਉਹ ਡਾਕੂਮੈਂਟ ਹੈਗਾ ਆ? ਤਾਂ ਉਹ ਕਹਿੰਦਾ ਵੀ ਮੈਨੂੰ ਇਸ ਗੱਲ ਦਾ ਪਤਾ ਨਹੀਂ ਸੀ, ਮੈਂ ਆਪਣੇ ਹੈੱਡ ਹਾਊਸ ਤੋਂ ਪੁੱਛ ਲੈਂਦਾ। ਤੇ ਉਹਨੂੰ ਕਿਹਾ ਵੀ ਤੁਸੀਂ ਇੱਕ ਦਿਨ ਤੋਂ ਬਾਅਦ ਆਇਓ ਤਾਂ ਉਹਨੂੰ ਮੈਂ ਪੁੱਛ ਕੇ ਦੱਸਿਆ। ਉਹ ਕਹਿੰਦਾ ਵੀ ਬਿਲਕੁਲ ਇਹ ਤੁਹਾਡੀ ਗੱਲ ਠੀਕ ਹੈ, ਪਰ ਉਹਨੂੰ ਕਿਹਾ ਵੀ ਮੈਂ ਸਿਰਫ ਵਿਆਹ ਕਰਨਾ ਹੈਗਾ ਵੀ ਹੋਰ ਨਹੀਂ। ਦੇਖੋ ਵੀ ਜੇ ਸਾਡਾ ਕੰਮ ਤਾਂ ਰਜਿਸਟਰ ਕਰਨ ਦਾ ਹੈ, ਪਰ ਉਹ ਜਿਸ ਵੇਲੇ ਉਹ ਮੰਨ ਗਿਆ ਤਾਂ ਫਿਰ ਮੈਂ ਕਿਹਾ ਵੀ ਦੇਖੋ ਵੀ ਹੁਣ ਵਿਆਹ ਹੋ ਜਾਣਾ। ਮੈਂ ਉਹ ਲੜਕੀ ਨੂੰ ਕਿਹਾ ਵੀ ਅਜੇ ਨੇ ਤੇਰੇ ਨਾਲ ਆ, ਮੁੰਡਾ ਵੀ ਨਾਲ ਹੀ ਸੀ। ਮੈਂ ਕਿਹਾ ਵੀ ਇਹ ਤੋਂ ਪਤਾ ਕਰ ਲਿਆ ਵੀ ਤੈਨੂੰ ਪੱਕੀ ਕਰਾ ਸਕਦਾ? ਹਾਂ ਬਿਲਕੁਲ ਬਿਲਕੁਲ। ਤੇ ਵੱਡੀ ਤਾਂ ਗੱਲ, ਮੈਂ ਕਿਹਾ ਤੂੰ ਵਿਆਹ ਤਾਂ ਇਹਨੇ ਕਰਾਉਣਾ ਪੱਕੀ ਹੋਣ ਲਈ ਇੱਥੇ ਵੀ ਜਿੱਦਾਂ ਤੂੰ ਆਂਦੀ ਆ। ਉਹ ਕਹਿੰਦੀ ਵੀ ਕਹਿੰਦਾ ਆ ਇਹ। ਮੈਂ ਕਿਹਾ ਵੀ ਕਹਿਣਾ ਤਾਂ ਹੋ ਰਿਹਾ ਵੀ ਉਹ ਤਾਂ ਡਾਕੂਮੈਂਟ ਪੂਰੇ ਚਾਹੀਦੇ ਆ। ਅਸੀਂ ਇੱਕ ਕਮਰੇ ਦੇ ਵਿੱਚ ਬਹਿ ਗਏ ਤਾਂ ਮੈਂ ਉਹਨਾਂ ਦੇ ਸਾਹਮਣੇ ਉਹ ਮੁੰਡੇ ਨੂੰ ਪੁੱਛਿਆ ਵੀ ਤੂੰ ਜੌਬ ਕੀ ਕਰਦਾ? ਕਹਿੰਦਾ ਜੀ ਵੀ ਮੇਰੇ ਕੋਲ ਕੋਈ ਪੱਕੀ ਜੌਬ ਨਹੀਂ ਹੈਗੀ। ਤੇ ਮੈਂ ਕਿਹਾ ਵੀ ਪੱਕੀ ਜੌਬ ਨਹੀਂ ਵੀ? ਕਹਿੰਦਾ ਵੀ ਮੈਂ ਇੱਦਾਂ ਸੈਲਫ ਇੰਪਲੋਈ ਹੈਗਾ, ਕਿਤੇ ਕੰਮ ਕਰ ਲੈਂਦਾ। ਤੇ ਦੇਖੋ ਵੀ ਉਹਨਾਂ ਨੂੰ ਬਿਲਕੁਲ ਉਹਨੇ ਗਲਤ ਦੱਸਿਆ ਸੀ। ਬਿਲਕੁਲ ਬਿਲਕੁਲ। ਫਿਰ ਮੈਂ ਕਿਹਾ ਵੀ ਤੇਰੇ ਕੋਲ ਪੈਸੇ ਕਿੰਨੇ? ਕਿਆ? ਕਹਿੰਦਾ ਵੀ ਜੇ ਜੌਬ ਹੀ ਨਹੀਂ ਚੰਗੀ ਤਾਂ ਪੈਸੇ ਮੇਰੇ ਕੋਲ ਕੀ ਹੋਣੇ? ਤਾਂ ਫਿਰ ਦੇਖੋ ਮੈਂ ਕਿਹਾ ਵੀ ਜਿਹੜਾ ਤੂੰ ਕਹਿੰਦਾ ਵੀ ਮੇਰੇ ਬਾਪ ਕੋਲ ਰਹਿੰਦਾ ਉਹ ਤਾਂ ਤੈਨੂੰ ਲੈ ਕੇ ਦੇ ਸਕਦਾ ਵੀ ਤੂੰ ਰਹਿ ਸਕਦਾ, ਪਰ ਬੜੀ ਤਾਂ ਗੱਲ ਆ ਵੀ ਤੂੰ ਇਸ ਕੁੜੀ ਨੂੰ ਪੱਕੀ ਨਹੀਂ ਕਰਾ ਸਕਦਾ। ਬਿਲਕੁਲ ਬਿਲਕੁਲ। ਮੈਂ ਕਿਹਾ ਇਹ ਕੁੜੀ ਤਾਂ ਫਸ ਜਾਣਾ ਹੁਣ ਤੇਰੇ ਨਾਲ ਵਿਆਹ ਹੋ ਜਾਣਾ, ਫਿਰ ਤਾਂ ਉਹਨੇ ਤਾਂ ਕਹਿਣਾ ਵੀ ਜਾਵੇ ਔਰ ਉੱਥੋਂ ਜਾ ਕੇ ਵੀਜ਼ਾ ਲਵੇ, ਵੀਜ਼ਾ ਤੂੰ ਦਵਾ ਨਹੀਂ ਸਕਦਾ। ਔਰ ਇੱਦਾਂ ਦੇ ਮੈਂ ਕਹਿੰਦਾ ਡਾਕਟਰ ਸਾਹਿਬ ਇੰਨੇ ਕੇਸ ਆ ਹਨ, ਉਹ ਲੋਕ ਬਿਨਾਂ ਸਮਝੇ ਲੜਕੀਆਂ ਨੂੰ ਇੱਥੇ ਭੇਜ ਦਿੰਦੇ। ਦੇਖੋ ਕਿੰਨੀ ਮਾੜੀ ਗੱਲ ਆ ਵੀ ਤੁਸੀਂ ਬਿਨਾਂ ਸੋਚੇ ਸਮਝੇ ਫਿਰ ਦੇਖੋ ਲੜਕੀਆਂ ਨੂੰ ਇੱਥੇ ਬਹੁਤ ਥੋੜੀ ਥੋੜੀ ਤਨਖਾਹ ਤੇ ਕੰਮ ਕਰਨਾ ਪੈਂਦਾ। ਬਿਲਕੁਲ ਜੀ ਬਿਲਕੁਲ ਬਿਲਕੁਲ। ਤੇ ਲੋਕੇ ਰਹਿਣਾ ਪੈਂਦਾ। ਹਾਂਜੀ ਹਾਂਜੀ ਹਾਂਜੀ। ਤੇ ਇਹ ਤਾਂ ਇੱਕ ਬਹੁਤ ਉਹਨਾਂ ਦਾ ਸਾਰਾ ਭਵਿੱਖ ਹੀ ਤਬਾਹ ਹੋ ਜਾਂਦਾ। ਹਾਂਜੀ ਹਾਂਜੀ ਹਾਂਜੀ। ਇਸ ਕਰਕੇ ਦੇਖੋ ਲੜਕੀ ਚਾਹੇ ਕਿਸੇ ਵੀ ਉਹ ਮਜ਼ਹਬ ਦੀ ਆ, ਕੋਈ ਵੀ ਹੈਗੀ ਆ ਜਿਹੜੀ ਲੜਕੀ ਆ ਉਹਦੇ ਬਾਰੇ ਜਾਣੀ ਮਾਪਿਆਂ ਨੂੰ ਜ਼ਰੂਰ ਵਿਚਾਰ ਕਰਨੀ ਚਾਹੀਦੀ ਹੈ ਵੀ ਬਿਲਕੁਲ ਉੱਦਾਂ ਨਹੀਂ ਭੇਜਣੀ ਚਾਹੀਦੀ। ਓਕੇ ਥੈਂਕ ਯੂ ਆਪਣੇ ਚਾਨ ਸਾਹਿਬ। ਸਟੂਡੈਂਟ ਵੀ ਹੈ ਜੇ ਉਹਨੂੰ ਤਾਂ ਬਿਲਕੁਲ ਉਲੰਘਣਾ ਨਹੀਂ ਹੋਣੀ ਚਾਹੀਦੀ। ਐਬਸੋਲੂਟਲੀ ਐਬਸੋਲੂਟਲੀ। ਇਹਨਾਂ ਹੀ ਕਹਿੰਦਾ ਹੈ ਜੈ ਭੀਮ ਜੈ ਭਾਰਤ। ਜੈ ਭੀਮ ਜੈ ਭਾਰਤ। ਇਹ ਤਾਂ ਸੀ ਜੀ ਮੇਰੇ ਵੀਰ ਫਕੀਰ ਚੰਦ ਚੌਹਾਨ ਹੋਣੀ, ਜਿਨ੍ਹਾਂ ਨੇ ਆਪਣੇ 50 ਸਾਲਾਂ ਸਾਂਝੇ ਕੀਤੇ। ਬਹੁਤ ਸਾਰੇ ਕੇਸਿਸ ਇਹੋ ਜਿਹਾ ਜਿਹੜੇ ਹੈਗੇ ਆ ਦੇਖਣ ਨੂੰ ਅਤੇ ਸੁਣਨ ਨੂੰ ਮਿਲਦੇ ਹੈਗੇ ਜਿੱਥੇ ਲੜਕੀਆਂ ਆਪਣੇ ਪੱਬਾਂ ਕਲੱਬਾਂ 'ਚ ਵੀ ਕੰਮ ਕਰਦੀਆਂ ਬੜੀ ਥੋੜ੍ਹੀ ਵੇਜਿਸ 'ਤੇ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਜਿਹੜੀਆਂ ਲੜਕੀਆਂ ਇਹ ਧੰਦੇ 'ਚ ਆਪਣੀ ਮਰਜ਼ੀ ਨਾਲ ਵੀ ਜਾਂਦੀਆਂ ਨੇ ਨਾ, ਜਿਹੜੀਆਂ ਮੈਂ ਰੈਗੂਲਰ ਦੀ ਗੱਲ ਕਰਦਾ ਜਿਹਨਾਂ ਦਾ ਧੰਦਾ ਹੈ, ਉਹ ਵੀ ਬਾਅਦ 'ਚ ਅਗਰ ਨਿਕਲਣਾ ਚਾਹੁਣ ਉਹ ਨਹੀਂ ਨਿਕਲ ਸਕਦੀਆਂ। ਡਰਾ ਧਮਕਾ ਕੇ ਉਹ ਲੋਕ ਉਹਨਾਂ ਨੂੰ ਉਹ ਸ਼ਿਕੰਜੇ 'ਚ ਬਾਹਰ ਨਹੀਂ ਦਿੰਦੇ, ਨਿਕਲਣ ਦੇ ਕੁੜੱਕੀ 'ਚ ਫਸ ਜਾਂਦੀਆਂ। ਲੇਕਿਨ ਜਿਹੜੀਆਂ ਸਾਡੀਆਂ ਲੜਕੇ ਦੀ ਗੱਲ ਤੁਸੀਂ ਕਰਦੇ ਹੋ, ਉਹਨਾਂ ਨੇ ਤਾਂ ਰਹਿਣਾ ਵੀ ਲੁੱਕ ਕੇ ਆ। ਹੁਣ ਉਹ ਅਗਰ ਕਿਸੇ ਧਾਂਦਲੀ 'ਚ ਫਸ ਗਈਆਂ,
ਉਹ ਉਹਨਾਂ ਨੂੰ ਦੱਸ ਨਹੀਂ ਸਕਦੇ ਕਿਉਂਕਿ ਉਹਨਾਂ ਨੂੰ ਡਰ ਲੱਗਦਾ ਮੈਨੂੰ ਇਹ ਡਿਪੋਰਟ ਕਰਾ ਦੇਣਗੇ। ਉਹਨੂੰ ਦੋ ਤਰ੍ਹਾਂ ਦਾ ਡਰ ਹੁੰਦਾ, ਇੱਕ ਤਾਂ ਇਲੀਗਲ ਹੋ ਗਈਆਂ, ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਸਟੂਡੈਂਟ ਉੱਥੋਂ ਆਉਂਦੀਆਂ ਨੇ ਨਾ, ਉਹ ਮਾਪੇ ਉਹਨਾਂ ਨੂੰ ਥੋੜ੍ਹੀ ਜਿਹੀ ਫੀਸ ਦੇ ਕੇ ਨਾ, ਵੀ ਇੰਨੇ ਕੁ ਮਿਨੀਮਮ ਹੈਗੇ ਆ 3 ਮਹੀਨੇ ਦੀ ਫੀਸ, ਉੱਥੇ ਜਾ ਕੇ ਤੂੰ ਫਿਰ ਕੰਮ ਵੀ ਕਰ ਲਈ ਅਤੇ ਤੂੰ ਉੱਥੇ ਜਾ ਕੇ ਫਿਰ ਪੜ੍ਹਾਈ ਵੀ ਕਰ ਲਈ। ਜਿਹੜੇ ਮਾਂ ਬਾਪ ਨੇ ਕਦੇ ਆਪਣੀ ਕੁੜੀ ਨੂੰ ਦਿੱਲੀ ਨੂੰ ਕੱਲੀ ਨੂੰ ਭੇਜਿਆ ਸੀ, ਉਹ ਇੰਗਲੈਂਡ ਨੂੰ ਭੇਜ ਦਿੰਦੇ। ਐਬਸੋਲੂਟਲੀ ਐਬਸੋਲੂਟਲੀ ਬਿਲਕੁਲ ਬਿਲਕੁਲ। ਸਭ ਤੋਂ ਜਿਹੜਾ ਕਹਿੰਦੇ ਨਾ ਨਿਪ ਦੀ ਈਵਨ ਇਨ ਦਾ ਬੱਡ, ਜਿਸ ਦੇ ਉੱਥੋਂ ਤੁਰਨਾ ਹੀ ਨਾ ਤਾਂ ਇਹ ਸਾਰਾ ਕੰਮ ਖਰਾਬ ਨਾ ਹੋਵੇ। ਅੱਛਾ, ਰਹੀ ਗੱਲ ਹੁਣ ਜੇ ਪਹੁੰਚ ਹੀ ਗਈਆਂ ਤਾਂ ਇਹਦਾ ਮਤਲਬ ਇਹ ਥੋੜ੍ਹੀ ਵੀ ਹੁਣ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਅਤੇ ਉਹ ਇਹਨਾਂ ਦੇ ਧੰਦੇ ਵਿੱਚ ਫਸਣ ਅਤੇ ਭੋਲੀਆਂ ਭਾਲੀਆਂ ਕੁੜੀਆਂ ਨੂੰ ਜਿਹੜੇ ਇਹ ਝਾਂਸੇ 'ਚ ਫਸਾ ਲੈਂਦੇ ਆ ਫਿਰ ਉਹਨਾਂ ਦਾ ਸ਼ੋਸ਼ਣ ਕਰਦੇ ਆ। ਜੇ ਉਹ ਆ ਵੀ ਗਈਆਂ ਤਾਂ ਉਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੀ ਸਜ਼ਾ ਹੈਗੀ ਕਿ ਉਹ ਹਮੇਸ਼ਾ ਵਾਸਤੇ ਫਸੀਆਂ ਰਹਿਣ। ਜਿਸ ਤਰ੍ਹਾਂ ਇੱਕ ਬੜੇ ਭਾਈ ਜੀ ਨੇ ਹੁਣੇ ਗੱਲਬਾਤ ਕੀਤੀ ਹੈ ਨਾ, ਉਹ ਕਹਿੰਦੇ ਵੀ ਗੁਰਦੁਆਰਿਆਂ ਦੇ ਵਿੱਚ ਇਹਦੇ ਬਾਰੇ 'ਚ ਜਾਗਰੂਕਤਾ ਲਿਆਓ, ਇੰਡੀਆ ਦੇ ਵਿੱਚ ਜਿਹੜੇ ਤੁਹਾਡੇ ਸੰਪਰਕ ਆ ਉਹਨਾਂ ਨੂੰ ਦੱਸੋ ਵੀ ਅੱਖਾਂ ਮੀਟ ਮੀਟ ਕੇ ਲੜਕੀਆਂ ਨੂੰ ਨਾ ਚੜ੍ਹਾਈ ਚੱਲੋ, ਇਹ ਇੱਥੇ ਆ ਕੇ ਬਹੁਤ ਖਜਲਖਾਰ ਹੋਣਾ ਪੈਂਦਾ, ਇਹ ਲੈਂਡ ਆਫ ਮਿਲਕ ਐਂਡ ਹਨੀ ਨਹੀਂ ਹੈਗੀ, ਵੀ ਗਏ ਅਤੇ ਪੈਸੇ ਆਉਣੇ ਸ਼ੁਰੂ ਹੋ ਜਾਂਦੇ ਆ। ਫਿਰ ਇਹ ਕਿ ਗੁਰਦੁਆਰਿਆਂ ਦੇ ਵਿੱਚ ਇਹ ਸੁਚੇਤ ਕਰੋ ਜਿਹੜੇ ਬੰਦੇ ਬੈਠੇ ਆ, ਵੀ ਅਗਰ ਤੁਸੀਂ ਕਿਸੇ ਨੂੰ ਆਲੇ ਦੁਆਲੇ ਜਾਣਦੇ ਹੋ, ਅਗਰ ਤੁਹਾਨੂੰ ਉਹ ਲੜਕੀ ਨਹੀਂ ਦੱਸਦੀ ਪਰ ਤੁਹਾਨੂੰ ਉਹਦੀ ਸ਼ਕਲ ਤੋਂ ਪਤਾ ਲੱਗਦਾ ਵੀ ਇਹ ਕਿਸੇ ਮੁਸੀਬਤ 'ਚ ਹੋਣੀ ਹੈ, ਤੇ ਤੁਸੀਂ ਆਪਣੀ ਵਾਈਫ ਨੂੰ ਜਾਂ ਆਪਣੇ ਕਿਸੇ ਸਿਆਣੀ ਔਰਤ ਨੂੰ ਉਸ ਉਸ ਲੜਕੀ ਨਾਲ ਗੱਲ ਕਰਾਓ ਵੀ ਦੇਖ ਤੈਨੂੰ ਕੀ ਮੁਸ਼ਕਿਲ ਹੈ ਸਾਨੂੰ ਦੱਸ, ਤਾਂ ਕਿ ਉਹਦੇ ਚਾਂਸਿਸ 'ਚੋਂ ਨਿਕਲਣ ਦਾ। ਇਹ ਵੀ ਨਹੀਂ ਹੈਗਾ ਵੀ ਇੰਪੋਸੀਬਲ ਹੈ, ਇਹ UK ਹੈ, ਅਗਰ ਪੁਲਿਸ ਵਾਲਿਆਂ ਨੂੰ ਪਤਾ ਲੱਗੇ ਵੀ ਇਹ ਗੈਂਗ ਕ੍ਰਿਮੀਨਲ ਕਿੱਥੇ ਕੰਮ ਕਰਦੇ, ਉਹ ਚੰਗੀ ਤਰ੍ਹਾਂ ਹੈਂਡਲ ਕਰ ਸਕਦੇ ਇਸ ਚੀਜ਼। ਬਿਲਕੁਲ ਬਿਲਕੁਲ। ਔਰ ਇਹ ਵੀ ਪਰ ਗੱਲ ਤਾਂ ਇਹ ਹੈ ਵੀ ਉਹ ਲੜਕੀਆਂ ਜਿਹੜੇ ਨਾ ਰੋਸ਼ਨੀ 'ਚ ਬਾਹਰ ਆਉਂਦੀਆਂ ਨਹੀਂ ਹੈਗੀਆਂ, ਕਿਉਂਕਿ ਉਹਨਾਂ ਨੂੰ ਡਰ ਹੈਗਾ ਵੀ ਜੇ ਵਾਪਸ ਮੁੜ ਕੇ ਗਏ ਉੱਥੇ ਕੀ ਦਿਖਾਵਾਂਗੇ। ਅੱਛਾ, ਲੜਕੀਆਂ ਦਾ ਇੱਕ ਹੋਰ ਵੀ ਚੀਜ਼ ਹੁੰਦੀ ਹੈ ਵੀ ਉਹ ਵੈਸੇ ਤਾਂ ਕਿਉਂਕਿ ਸਾਰੀਆਂ ਸਟੂਡੈਂਟ ਹੁੰਦੀਆਂ ਇੱਕ ਦੂਜੇ ਦੇ ਫੋਨ ਨੰਬਰ ਚੜ੍ਹਦੇ ਕੇ ਐਕਸਚੇਂਜ ਕਰ ਲੈਂਦੀਆਂ, ਤੁਹਾਡੇ ਮੇਰੇ ਵਰਗੇ ਕੋਲ 30-30, 50-50 ਨੰਬਰ ਹੁੰਦੇ ਆ, ਉਹਨਾਂ ਕੋਲ ਕਿਉਂ ਨਹੀਂ ਹੋਣਗੇ ਆਪਣੇ ਵਰਗੀਆਂ ਦੇ। ਲੇਕਿਨ ਉਹ ਸ਼ਰਮਾਉਂਦੀਆਂ ਇੱਕ ਦੂਜੇ ਨੂੰ ਵੀ ਨਹੀਂ ਦੱਸਦੀਆਂ ਵੀ ਮੈਂ ਫਸ ਗਈ ਕਿਉਂਕਿ ਤੂੰ ਨਾ ਫਸੀ, ਕਿਉਂਕਿ ਉਹਦੇ ਨਾਲ ਬਦਨਾਮੀ ਹੁੰਦੀ ਆ। ਇਹ ਜਿਹੜਾ ਲੋਕ ਕਿਆ ਕਹੇ ਜਿਹੜੇ ਤੇ ਬਦਨਾਮੀ ਦਾ ਡਰ ਹੈ ਨਾ, ਉਹਦੇ ਵਿੱਚ ਉਹ ਵਾਪਸ ਜਾਣ ਜਾ ਕੇ ਰਹਿੰਦੀਆਂ ਅਤੇ ਇੱਥੇ ਕੰਮ ਕਰਨ 'ਚ ਉਹ ਇਹੋ ਜਿਹਾ ਉਹਦੇ 'ਚ ਫਸਦੀਆਂ, ਕੁੜਕੀ ਦੇ ਵਿੱਚ ਉਹਨਾਂ ਦੀ ਦੁਰਦਸ਼ਾ ਹੋ ਰਹੀ ਆ। ਪਰ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸਿਰਫ ਗੱਲਾਂ ਹੀ ਕਰਕੇ ਹਟ ਜਾਈਏ, ਆਪਾਂ ਨੂੰ ਕੁਛ ਕਰਨਾ ਚਾਹੀਦਾ। ਅਤੇ ਮੈਂ ਕੋਸ਼ਿਸ਼ ਕਰੂੰਗਾ ਵੀ ਐਤਵਾਰ ਨੂੰ ਗੁਰਦੁਆਰਾ ਸਾਹਿਬ ਜਾ ਕੇ, ਅਤੇ ਜਿਹੜਾ ਵੀ ਪ੍ਰਧਾਨ ਸੈਕਟਰੀ ਉੱਥੇ ਸੰਤ ਜਿਹੜੇ ਗੁਰਦੁਆਰਾ ਸਾਹਿਬ ਜਾਂਦਾ, ਲੜਕੀ ਜਿਹੜੀ ਉਹ ਸਟੇਜ ਸੈਕਟਰੀ ਆ, ਉਹ ਤਾਂ ਚੱਕ ਮੇਰੀ ਗੱਲ ਸੁਣੂਗੀ ਵੀ ਤੁਸੀਂ ਇਹਨੂੰ ਇਹਦੇ ਬਾਰੇ 'ਚ ਜਾਗਰੂਕਤਾ ਲੈ ਕੇ ਆਓ ਔਰ ਇਹਨੂੰ ਖਤਮ ਕੀਤਾ ਜਾ ਸਕਦਾ। ਚੱਲ ਹੌਲੀ ਹੌਲੀ ਹੋਊਗਾ, ਲੇਕਿਨ ਹੋ ਜਾਊਗਾ। ਅੱਗੇ ਵੀ ਤੁਹਾਨੂੰ ਪਤਾ ਲੱਗਿਆ ਹੋਣਾ ਵੀ ਜਿਹੜਾ ਨਾ ਇੱਕ ਸਕੈਮ ਸੀਗਾ ਬਈ ਗਰੂਮਿੰਗ ਆਫ ਸਿੱਖ ਗਰਲਸ, ਬਿਲਕੁਲ ਬਿਲਕੁਲ ਹਾਂਜੀ, ਉਹ ਵੀ ਸੀਗਾ ਅਤੇ ਉਹਦੇ ਬਾਰੇ ਵੀ ਕਦੇ ਤੁਸੀਂ ਗੱਲ ਕਰ ਲਈਓ। ਪਰ ਅੱਜ ਦਾ ਮੁੱਦਾ ਸਾਡਾ ਇਹ ਹੈ, ਉਹਨਾਂ ਨੂੰ ਵੀ ਕੁਛ ਇੱਦਾਂ ਦੀਆਂ ਔਰਗਨਾਈਜੇਸ਼ਨ ਸਿੱਖਾਂ ਦੀਆਂ ਉਹਨਾਂ ਨੇ ਬਣਾ ਕੇ ਤਿਆਰ ਕੀਤੀਆਂ, ਉਹ ਇੰਨੇ ਕਲੈਵਰ ਸੀਗੇ ਨਾ ਬੰਦੇ ਜਿਹੜੇ ਫੜਨ ਵਾਲੇ ਸੀਗੇ, ਉਹਨਾਂ ਨੇ ਉਹਨਾਂ ਨੂੰ ਜਾ ਕੇ ਕਾਬੂ ਕਰ ਲਿਆ ਜਿਹੜੇ ਬੰਦੇ ਸੀਗੇ। ਪਰ ਲੋਕ ਉਹ ਜਿਹੜੇ ਬੰਦੇ ਸੀ ਨਾ ਇੰਡੀਵਿਜੁਅਲ ਸੀਗੇ, ਫਰਕ ਇਹ ਹੈ ਉਹ ਇੱਕ ਇੱਕ ਜਿਹੜਾ ਇੱਕ ਬੰਦਾ ਬਦਮਾਸ਼ੀ ਕਰਦਾ ਨਾ, ਉਹ ਲੜਕੀ ਨੂੰ ਕਿਸੇ ਨੌਕਰੀ ਦੇ ਚਾਂਸ 'ਚ ਲੈ ਗਿਆ, ਉੱਥੇ ਉਹਨੂੰ ਕੋਈ ਨਸ਼ਾ ਪਿਲਾ ਤਾ, ਫਿਰ ਉਹਦੇ ਗਲਤ ਤਸਵੀਰਾਂ ਲੈ ਲਈਆਂ, ਹੁਣ ਉਹ ਕਹਿੰਦਾ ਵੀ ਜੋ ਮੈਂ ਕਹੂੰਗਾ ਤੂੰ ਉਹ ਕਰ। ਉਹ ਫੜਨਾ ਆਸਾਨ ਹੈਗਾ ਸੀਗਾ, ਲੇਕਿਨ ਆਹ ਜਿਹੜੀ ਤੁਸੀਂ ਹੁਣ ਕੋਈ ਨਵੀਂ ਇੱਥੇ ਵੀਡੀਓ ਚੱਲ ਰਹੀ ਹੈ ਜਿਹਦੇ ਵਿੱਚ ਲੜਕੀ ਇੱਕ ਖੁਦ ਤੀਵੀਂ ਹੈਗੀ ਆ, ਉਹਦੇ ਤੋਂ ਤੀਵੀਂ ਚੱਕ ਇਤਵਾਰ ਕਰ ਲੈਂਦੀ ਵੀ ਇਹ ਵੀ ਔਰਤ ਹੈ ਮੈਂ ਵੀ ਔਰਤ ਹੈ, ਲੇਕਿਨ ਉਹ ਔਰਤ ਹੋਣ ਦੀ ਉਹਨੂੰ ਤਾਂ ਲਾਹਣਤ ਹੈ ਵੀ ਤੂੰ ਆਪ ਇਹੋ ਜਿਹੇ ਤੇ ਤੂੰ ਆਪਣੀ ਧੀ ਨੂੰ ਕੋਈ ਕੰਮ ਕਰਾਏਗੀ ਜੇ ਤੂੰ। ਬਿਲਕੁਲ ਬਿਲਕੁਲ ਬਿਲਕੁਲ, ਇਹ ਬਹੁਤ ਬੁਰੀ ਗੱਲ ਹੈ। ਮਿਲ ਜੁਲ ਕੇ ਆਪਾਂ ਸਾਰਿਆਂ ਨੂੰ ਹੰਭਲਾ ਮਾਰਨਾ ਚਾਹੀਦਾ, ਪਰ ਮੈਂ ਤੁਹਾਨੂੰ ਸ਼ਾਬਾਸ਼ ਦਿੰਦਾ ਤੁਸੀਂ ਜਿਹੜੇ ਇਹ ਪ੍ਰੋਗਰਾਮ ਲੈ ਕੇ ਆਉਂਦੇ ਹੋ। ਚਲੋ ਹੁਣ ਹੋਰ ਸਮਾਂ ਨਹੀਂ ਲਊਂਗਾ, ਬਾਕੀ ਨੂੰ ਵੀ ਚਾਂਸ ਦੀਏ। ਥੈਂਕ ਯੂ ਵੈਰੀ ਮਚ, ਬਹੁਤ ਬਹੁਤ ਮਿਹਰਬਾਨੀ ਮੇਰੇ ਵੀਰ ਜਗਦੀਪ ਸਿੰਘ ਜੀ। ਇਹ ਤਾਂ ਗਲਾਸਗੋ ਤੋਂ ਜਿਹਨਾਂ ਨੇ ਫੋਨ ਕੀਤਾ, ਜਿਹਨਾਂ ਨੇ ਆਪਣਾ ਤਜਰਬਾ ਸਿਹਤ ਦੇ ਕੁਛ ਸਾਨੂੰ ਸੁਜੈਸ਼ਨ ਦਿੱਤੇ। ਬਹੁਤ ਜ਼ਰੂਰੀ ਹੈਗਾ, ਸਾਡੀਆਂ ਜਿਹੜੀਆਂ ਇੱਥੇ ਔਰਗਨਾਈਜੇਸ਼ਨਸ ਹੈਗੀਆਂ, ਗੁਰਦੁਆਰਾ ਸਾਹਿਬ ਹੈ, ਮੰਦਰ ਹੈ, ਮਸੀਤਾਂ ਹੈਗੀਆਂ, ਸਾਨੂੰ ਯਾਨੀ ਕਿ ਉੱਥੇ ਜਾਗਰਤ ਕਰਨਾ ਚਾਹੀਦਾ ਵੀ ਕੀ ਕੁਛ ਯਾਨੀ ਕਿ ਉੱਥੇ ਹੋ ਰਿਹਾ ਹੈਗਾ, ਅਤੇ ਉੱਥੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਦੋਸਤਾਂ ਮਿੱਤਰਾਂ ਨੂੰ ਵੀ ਇਹਦੇ ਬਾਰੇ ਜਾਗਰੂਕ ਕਰਨਾ ਚਾਹੀਦਾ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਮੈਂ 100 ਸਾਲ ਤੋਂ ਬੋਲਦੀ ਹਾਂ ਜੀ। ਹਾਂਜੀ, ਕੀ ਕਹਿਣਾ ਚਾਹੋਗੇ ਜੀ? ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਆ ਮੈਂ ਨਿਊਜ਼ ਦੇਖ ਰਹੀ ਹਾਂ, ਇਹ ਪਹਿਲਾਂ ਵੀ ਹੋ ਰਹੀ ਸੀ, ਲੇਕਿਨ ਮੈਂ ਦੋ ਕੀ ਗੱਲਾਂ ਕਰਨੀਆਂ। ਮੈਂ ਨਿਊਜ਼ ਸਾਰੀ ਸੁਣੀ ਆ, ਜਿਹੜੇ ਕਹਿ ਗਏ ਆ
ਉਹਨਾਂ ਨੇ ਕਾਫੀ ਕੁਝ ਕਹਿ ਦਿੱਤਾ ਹੋਇਆ। ਹਾਂਜੀ, ਉਹਦੇ ਚ ਕੀ ਆ ਕਿ ਆਪਾਂ ਨੂੰ ਇੰਡੀਆ ਗੌਰਮੈਂਟ ਨੂੰ ਕਹਿਣਾ ਚਾਹੀਦਾ, ਜਿਹੜੇ ਜਿਹੜੇ ਪਾਸੇ ਲੋਕੀ ਆ ਰਹੇ ਆ ਕੁੜੀਆਂ ਨੂੰ ਭੇਜ ਰਹੇ ਆ, ਉਸ ਗੌਰਮੈਂਟ ਨੂੰ ਕਹਿਣਾ ਚਾਹੀਦਾ ਆ, ਔਰ ਮਾਂ ਬਾਪ ਨੂੰ ਕਹਿਣਾ ਚਾਹੀਦਾ ਕਿ ਤੁਸੀਂ ਬਗੈਰ ਸਮਝੇ ਸੋਚੇ ਤੋਂ ਏਜੰਟਾਂ ਦੇ ਮਗਰ ਲੱਗ ਲੱਗ ਕੇ ਤੇ ਬੱਚਿਆਂ ਨੂੰ ਨਾ ਭੇਜੀ ਜਾਓ। ਹਾਂਜੀ ਹਾਂਜੀ, ਬੱਚੀਆਂ ਇੱਥੇ ਆਣ ਕੇ ਬਹੁਤ ਖਰਾਬ ਕਰਦੇ ਆ ਬੱਚੀਆਂ ਨੂੰ। ਸੋ ਪਹਿਲੋਂ ਤੁਸੀਂ ਸੋਚੋ ਕਿ ਮੇਰੀ ਬੱਚੀ ਨੇ ਜਾਣਾ ਕਿੱਥੇ ਆ, ਉਹਦੇ ਕੋਲ ਉੱਥੋਂ ਰਹਿਣ ਦਾ ਕੋਈ ਟਿਕਾਣਾ ਹੈਗਾ, ਉਹਦਾ ਕੋਈ ਪਿੱਛਾ ਕਰੂਗਾ? ਜੇ ਕੋਈ ਉੱਥੇ ਹੈਗਾ ਦੇਖਭਾਲ ਕਰਨ ਵਾਲਾ, ਤੁਸੀਂ ਏਜੰਟਾਂ ਦੇ ਮਗਰ ਨਾ ਲੱਗੋ, ਔਰ ਇੰਡੀਆ ਗੌਰਮੈਂਟ ਨਾਲ ਵੀ ਗੱਲ ਕਰੋ ਕਿ ਏਦਾਂ ਬੱਚਿਆਂ ਨੂੰ ਨਾ ਭੇਜੋ ਇੱਥੇ। ਬਹੁਤ ਬੱਚੇ ਖਰਾਬ ਹੁੰਦੇ ਆ, ਔਰ ਸ਼ਰਮ ਆਉਂਦੀ ਇਸ ਗੱਲ ਤੋਂ, ਸਾਡੀਆਂ ਬੱਚੀਆਂ ਸਾਡੇ ਬੱਚੇ ਖਰਾਬ ਹੋਣ, ਔਰ ਅਸੀਂ ਕਿਸ ਤਰ੍ਹਾਂ ਦੇਖ ਸਕਦੇ ਹਾਂ? ਔਰ ਇਸ ਚੀਜ਼ ਨੂੰ ਰੱਖਣਾ ਚਾਹੀਦਾ ਗੁਰਦੁਆਰਿਆਂ ਵਿੱਚ ਵੀ, ਮੰਦਰਾਂ ਵਿੱਚ ਵੀ, ਕਿ ਇਹ ਬੱਚਿਆਂ ਨੂੰ ਆਪਣਿਆਂ ਨੂੰ ਸਮਝਾਉਣ ਘਰਾਂ ਦੇ ਵਿੱਚ, ਮਾਂ ਬਾਪ ਇੱਥੇ ਵੀ, ਕਿ ਇਹਨਾਂ ਚੀਜ਼ਾਂ ਤੋਂ ਤੁਸੀਂ ਇਹਨਾਂ ਇਹਨਾਂ ਥਾਵਾਂ ਤੋਂ, ਸਕੂਲਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚੋਂ ਬਚਣਾ ਚਾਹੀਦਾ ਆ। ਆਹ ਕੰਮ ਜੇ ਕੋਈ ਤੁਹਾਨੂੰ ਕਵੇ ਤਾਂ ਤੁਸੀਂ ਬਿਲਕੁਲ ਆ ਕੇ ਨਹੀਂ ਲੱਗਣਾ। ਓਕੇ ਜੀ, ਓਕੇ ਭੈਣ ਜੀ, ਥੈਂਕ ਯੂ ਵੈਰੀ ਮੱਚ, ਬਹੁਤ ਬਹੁਤ ਮਿਹਰਬਾਨੀ। ਇਹ ਤਾਂ ਭੈਣ ਜੀ ਹੋਣੀ ਸੀ ਜਿਹਨਾਂ ਨੇ ਸਾਊਥ ਹੋਲ ਤੋਂ ਫੋਨ ਕੀਤਾ। ਬਹੁਤ ਸਾਰੇ ਕੇਸ ਜਿਹੜੇ ਹੈਗੇ ਆ ਦੇਖਣ ਸੁਣਨ ਨੂੰ ਜਾਣੀ ਕਿ ਮਿਲਦੇ ਹੈ, ਜਿੱਥੇ ਬੱਚਿਆਂ ਦੀ ਐਕਸਪਲਾਈਟੇਸ਼ਨ ਕਈ ਤਰੀਕਿਆਂ ਨਾਲ ਹੁੰਦੀ ਹੈ। ਹੈਲੋ ਜੀ, ਕੌਣ ਤੇ ਜੀ, ਕਿੱਥੋਂ ਬੋਲ ਰਹੇ ਜੀ? ਮੈਂ ਜੀ ਕੈਨੇਡਾ ਤੋਂ ਬੋਲ ਰਹੀ ਹਾਂ, ਸ਼ਾਂਤੀ। ਸ਼ਾਂਤੀ ਜੀ, ਤੁਹਾਡੇ ਕੈਨੇਡਾ ਵਿੱਚ ਕੀ ਹਾਲ ਹੈ ਇਹਨਾਂ ਸਟੂਡੈਂਟਸ ਦਾ? ਬੁਰੇ ਹੀ ਹਾਲ ਆ ਜੀ। ਹਾਂ ਜੀ, ਸਾਡੇ ਸਟੂਡੈਂਟ ਬਹੁਤ ਆ, ਮੇਰੀ ਸਰੀ ਦੇ ਵਿੱਚ 100,000 ਸਟੂਡੈਂਟ ਰਹਿੰਦਾ, ਜਿਹਦੇ ਚ ਅੱਧੀਆਂ ਕੁੜੀਆਂ ਮੇਰਾ ਖਿਆਲ ਜਾ ਰਹੀਆਂ ਹੈ, ਕਿਉਂਕਿ ਕੁੜੀਆਂ ਜਿਹੜੀਆਂ ਉਹ ਜਿਹੜਾ ਆਈਲੈਟ ਦਾ ਕੋਰਸ ਕਰਕੇ ਆਉਂਦੀਆਂ ਨਾ, ਉਹਨਾਂ ਦੇ ਕਾਫੀ ਨੰਬਰ ਆ ਜਾਂਦੇ, ਇਸ ਕਰਕੇ ਉਹਨਾਂ ਨੂੰ ਵੀਜ਼ਾ ਮਿਲ ਜਾਂਦਾ, ਸਟੂਡੈਂਟ ਵੀਜ਼ਾ। ਤੇ ਕੁੜੀਆਂ ਵੀ ਬਹੁਤ ਆ ਸਾਡੇ ਇੱਥੇ ਸਰੀ ਵਿੱਚ, ਤੇ ਲੜਕਿਆਂ ਦੀ ਵੀ ਗਿਣਤੀ ਬਹੁਤ ਆ, ਬਰੈਂਪਟਨ ਜਾਂ ਸਰੀ ਦੇ ਵਿੱਚ ਬਹੁਤ ਭਰਮਾਰ ਹੋਈ ਆ। ਹਾਂਜੀ, ਪਰ ਜਿਹੜਾ ਤੁਸੀਂ ਟੌਪਿਕ ਲਿਆਏ ਆ ਨਾ ਵੀ ਕੁੜੀਆਂ ਨੂੰ ਐਕਸਪਲੋਇਟੇਸ਼ਨ ਕਰਦੇ ਆ, ਇੱਥੇ ਵੀ ਸਾਡੇ ਉਹ ਕਹਿੰਦੇ ਆਂਟੀਆਂ ਵਿੱਚ ਰਲੀਆਂ ਹੋਈਆਂ ਆ, ਆਂਟੀਆਂ ਇਹੋ ਜਿਹੇ ਕੰਮ ਕਰਾਉਂਦੀਆਂ ਆ ਲੜਕੀਆਂ ਕੋਲੋਂ, ਜਾਂ ਜਿਹੜੀਆਂ ਪਹਿਲਾਂ ਤੋਂ ਕੁੜੀਆਂ ਆਈਆਂ ਆ, ਨਵੀਆਂ ਕੁੜੀਆਂ ਆਈਆਂ ਨੂੰ। ਸਾਡੇ ਬਹੁਤ ਸਾਰੀਆਂ ਸਟੋਰੀਆਂ ਹੈਗੀਆਂ ਆ, ਪਤਾ ਨਹੀਂ ਉਹ ਝੂਠੀਆਂ ਆ ਜਾਂ ਸੱਚੀਆਂ। ਵਜੇ ਟਿਕਟੋਕ ਤੇ ਤੁਹਾਡੀ ਇੱਕ ਸਟੋਰੀ ਅਸੀਂ ਮੈਂ ਸੁਣ ਰਹੀ ਸੀ, ਬੱਚੀ ਦੀ ਜਿਹੜੀ ਕਹਿੰਦੀ ਵੀ ਮੈਨੂੰ ਕਿਸੇ ਨੇ ਹਾਇਰ ਕੀਤਾ, ਘਰ ਦੇ ਵਿੱਚ ਹਾਇਰ ਕੀਤਾ, ਮੈਨੂੰ ਏਦਾਂ ਕੀਤਾ। ਦੈਟਸ ਵੈਰੀ ਸੈਡ, ਮੈਨੂੰ ਸਮਝ ਨਹੀਂ ਆਉਂਦੀ ਸਾਡੇ ਘਰਾਂ ਵਿੱਚ ਨਾ ਲੋਕਾਂ ਦੀ ਸੋਚ ਕਿੰਨੀ ਗੰਦੀ ਆ, ਲੋਕ ਘਰਾਂ ਦੇ ਵਿੱਚ, ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚ ਉਹੀ ਸੋਚ ਹੈ ਨਾ ਬੰਦਿਆਂ ਦੀ, ਜੋ ਇਹ ਪਿੱਛੋਂ ਕਰਦੇ ਆਏ ਆ ਉਹ ਇੱਥੇ ਵੀ ਉਹ ਚਾਹੁੰਦੇ ਆ। ਦੇਖੋ ਸਾਡੇ ਘਰਾਂ 'ਚ ਆਪਣੀਆਂ ਵੀ ਤਾਂ ਬੱਚੀਆਂ ਹੁੰਦੀਆਂ ਆ, ਤੁਸੀਂ ਉਹਨਾਂ ਨਾਲ ਕਿਉਂ ਨਹੀਂ ਕੁਛ ਕਰਦੇ? ਤੁਸੀਂ ਬਾਹਰਲੀਆਂ ਬੱਚੀਆਂ ਨਾਲ, ਜਿਹੜੀਆਂ ਕਿਸੇ ਦੀਆਂ ਧੀਆਂ, ਉਹਨਾਂ ਨੂੰ ਆਪਣੀਆਂ ਧੀਆਂ ਸਮਝ ਕੇ ਤੁਸੀਂ ਰੱਖੋ, ਜਾਂ ਉਹਨਾਂ ਨੂੰ ਕੰਮ ਦੇਣਾ, ਉਹਨੂੰ ਸਮਝੋ ਵੀ ਸਾਡੀਆਂ ਵੀ ਬੱਚੀਆਂ ਆ। ਕਿਸੇ ਦਿਨ ਅਸੀਂ ਵੀ ਕੰਮ ਕਰਦੀਆਂ ਸੀ, ਜਦੋਂ ਮੈਂ ਇੱਥੇ ਆਈ ਸੀ ਅਸੀਂ ਵੀ ਕੰਮ ਕੀਤੇ ਆ, ਗੋਰਿਆਂ 'ਚ ਕੰਮ ਕੀਤੇ ਆ। ਚਲੋ ਇੱਦਾਂ ਦੇ ਕੰਮ ਮੈਂ ਕਦੀ ਪਹਿਲਾਂ ਨਹੀਂ ਸੀ ਸੁਣੇ ਜਿਹੜੇ ਹੁਣ ਹੋ ਰਹੇ ਜਿਹੜੇ ਬੱਚਿਆਂ ਦੇ ਨਾਲ। ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਜਿਹੜੀ ਸਾਡੀ ਗੌਰਮੈਂਟ ਆ ਨਾ, ਮੈਨੂੰ ਤੁਹਾਡੀਆਂ ਗੌਰਮੈਂਟਾਂ ਦਾ ਪਤਾ ਨਹੀਂ, ਪਰ ਸਾਡੀ ਕੈਨੇਡਾ ਦੀ ਗੌਰਮੈਂਟ ਦਾ ਸਾਰਾ ਕਸੂਰ ਆ। ਜਦੋਂ ਬੱਚੇ 30-30 ਲੱਖ ਰੁਪਈਆ ਇੰਡੀਆ ਦਾ ਲਾ ਕੇ ਆਉਂਦੇ ਆ, ਇਹਨਾਂ ਨੂੰ ਚਾਹੀਦਾ ਇਹ ਵੀ ਇਹ ਕਾਲਜ ਦਾ, ਜਿੱਥੇ ਵੀ ਸਕੂਲਾਂ ਵਿੱਚ ਉਹਨਾਂ ਨੂੰ ਦਾਖਲਾ ਮਿਲਦਾ, ਉਹਨਾਂ ਨਾਲ ਇਹ ਸਮਝੌਤਾ ਕਰਨ ਵੀ ਤੁਸੀਂ ਉਹਨਾਂ ਨੂੰ ਰੂਮ ਐਂਡ ਬੋਰਡ ਦੇਣਾ, ਜਿਹਦੇ ਨਾਲ ਉਹ ਬੱਚਿਆਂ ਨੂੰ ਉੱਥੇ ਰੱਖਣਗੇ, ਤੇ ਬੱਚਿਆਂ ਨੂੰ ਥੋੜ੍ਹਾ ਜਿਹਾ ਉਹਨਾਂ ਨੂੰ ਕਿਵੇਂ ਰਹਿਣਾ ਸਹਿਣਾ ਹੈ ਸੋਸਾਇਟੀ ਦੇ ਵਿੱਚ, ਤੁਹਾਡੇ ਕੀ ਰਾਈਟਸ ਹੈਗੇ ਆ, ਸਾਰੇ ਕੁਛ ਉਹਨਾਂ ਨੂੰ ਸਮਝਾਉਣਾ ਚਾਹੀਦਾ। ਪਰ ਜਿਹੜੇ ਸਾਡੇ ਇੱਥੇ ਬੱਚੇ ਆਉਂਦੇ, ਉਹਨਾਂ ਕੋਲ ਦੋ ਅਟੈਚ ਹੀ ਹੁੰਦੇ ਆ, ਉਹ 2-4 ਦਿਨ ਕਹਿ ਦਿੰਦੇ ਸਾਡੇ ਰਿਸ਼ਤੇਦਾਰਾਂ ਨਾਲ ਰਹਿ ਲਓ, ਜਾਂ ਉਹਨਾਂ ਨਾਲ ਘਰ ਦੇ ਕਹਿ ਦਿੰਦੇ ਤੁਸੀਂ ਇਹਨੂੰ ਥੋੜ੍ਹੇ ਚਿਰ ਰੱਖ ਲਓ, ਫਿਰ ਇਹਨਾਂ ਨੇ ਰੂਮਮੇਟ ਲੱਭ ਲੈਣਾ। ਰੂਮਮੇਟ ਉਹ ਲੱਭ ਲੈਂਦੇ ਆ ਉਹਨਾਂ ਨੂੰ, ਸਾਡੇ ਤਾਂ ਇੱਥੇ ਬੱਚਿਆਂ ਦਾ ਇੰਨਾ ਬੁਰਾ ਹਾਲ ਆ ਨਾ, ਤੁਸੀਂ ਇੱਥੇ ਆ ਕੇ ਦੇਖੋ ਸਰੀ ਦੇ ਵਿੱਚ, ਰੂਮਮੇਟ ਉਹ ਲੱਭ ਲੈਂਦੇ ਆ, 4-4, 5-5, 6-6 ਜਾਣੇ ਇਕੱਠੇ ਰਹਿੰਦੇ ਆ ਕੁੜੀਆਂ ਮੁੰਡੇ, ਕੀ ਕਰਨ, ਉਹਨਾਂ ਦੀ ਮਜ਼ਬੂਰੀ ਆ। ਪਰ ਜਿਹੜੇ ਲੋਕ ਆ ਉਹ ਜੇ ਕੰਮ ਦਿੰਦੇ ਆ, ਉਹ ਵੀ ਉਹਨਾਂ ਦੇ ਅੱਧੇ ਪੈਸੇ ਕੁੜੀਆਂ ਦੇ ਰੱਖ ਲੈਂਦੇ, ਮੁੰਡਿਆਂ ਦੇ ਅੱਧੇ ਪੈਸੇ ਰੱਖ ਲੈਂਦੇ। ਪ੍ਰੋਟੈਸਟ ਬਹੁਤ ਹੋ ਰਹੇ ਆ ਇੱਥੇ,
ਇਹ ਸਾਰੇ ਗੌਰਮੈਂਟ ਦੇ ਕੰਮ ਆ। ਜਦੋਂ ਤੁਸੀਂ ਇੱਥੇ ਉਹਨਾਂ ਨੂੰ ਲੈ ਆਉਂਦਾ ਤਾਂ ਤੁਸੀਂ ਉਹਨਾਂ ਨੂੰ ਰੱਖਣ ਕਿੱਥੇ ਰਹਿਣਾ ਉਹਨਾਂ ਨੂੰ, ਉਹ ਵੀ ਇਹਨਾਂ ਨੂੰ ਪ੍ਰਬੰਧ ਕਰਨਾ ਚਾਹੀਦਾ ਆ। ਫਿਰ ਉਹਨਾਂ ਨੂੰ ਨੌਕਰੀਆਂ ਦੇਣਾ, ਜਿਹੜੇ 20 ਘੰਟੇ ਸੀ ਪਹਿਲਾਂ ਹੁਣ ਇਹਨਾਂ ਨੇ ਫੁੱਲ ਟਾਈਮ ਕਹਿਤਾ ਸਟੂਡੈਂਟ ਨੂੰ ਵੀ ਤੁਸੀਂ ਕੰਮ ਕਰ ਸਕਦੇ ਆ। ਤੁਸੀਂ ਆਪਣੇ ਕੋਲੋਂ ਕੰਮ ਦੇਵੋ ਉਹ ਗਵਰਨਮੈਂਟ ਦੇ ਥਰੂ। ਉਹ LMI ਕਹਿੰਦੇ ਆ ਉਹਨਾਂ ਨੂੰ, ਜੇ ਕੋਈ ਕੰਮ ਦਿੰਦਾ ਉਹ ਕੋਈ ਕਿਸੇ ਦਾ ਆਪਣਾ ਬਿਜ਼ਨਸ ਆ ਉਹ ਸਟੂਡੈਂਟ ਨੂੰ ਰੱਖ ਲੈਂਦੇ ਆ, ਪੈਸੇ ਉਹ ਅੱਧੇ ਦਿੰਦੇ ਆ ਤੇ ਨਾਲੇ ਉਹਨਾਂ ਦੇ ਪੈਸੇ ਮਾਰ ਲੈਂਦੇ ਆ ਵੀ ਉਹਦੇ ਨਾਲ ਇਹ ਪੱਕੇ ਹੋ ਜਾਣਗੇ ਇਹਨਾਂ ਦੇ ਇੰਨੇ ਘੰਟੇ ਹੋ ਗਏ ਆ। ਤੇ ਕੁੜੀਆਂ ਨੂੰ ਜਿਹੜੇ ਦਿੰਦੇ ਆ, ਕੁੜੀਆਂ ਦਾ ਵੀ ਘਰਾਂ ਦੇ ਵਿੱਚ ਬਹੁਤ ਬੁਰਾ ਹਾਲ ਆ, ਲੋਕਾਂ ਦੇ ਘਰਾਂ ਦੇ ਵਿੱਚ ਇੱਥੇ ਡਿਵੋਰਸ ਹੋ ਗਿਆ ਹੈ, ਬਹੁਤ ਬੁਰਾ ਹਾਲ ਆ। ਪਤਾ ਨਹੀਂ ਕਾਹ ਤੋਂ ਕਿੱਥੇ ਦੁਨੀਆਂ ਨੇ ਜਾ ਕੇ ਖੜਨਾ ਆ। ਮੈਂ ਤਾਂ ਇੱਕ ਗੱਲ ਕਹੂੰਗੀ, ਜੇ ਤੁਹਾਡਾ ਇੱਥੇ ਕੁੜੀਆਂ ਦਾ ਕੋਈ ਹੈ ਨੀਗਾ ਤਾਂ ਆਵੋ ਨਾ। ਹਾਂਜੀ, ਬਹੁਤ ਔਖਾ ਆ। ਤੇ ਕੁਛ ਕੇਸਿਸ ਤੁਹਾਡੇ ਇੱਥੇ ਸਰੀ ਦੇ, ਸ਼ਾਇਦ ਕੈਨੇਡਾ ਦੀ ਸਰੀ ਦੇ ਸੀ, ਸ਼ਾਇਦ ਇਹ ਵੀ ਸੁਣਨ ਵਿੱਚ ਆਇਆ ਸੀ ਕੁਛ ਸਟੂਡੈਂਟਸ ਨੇ ਜੋ ਇਕੱਠੇ ਸੀਗੇ ਰਹਿ ਰਹੇ ਤੇ ਉਹ ਜਿਹੜੀ ਉਹਨਾਂ ਦੀ ਜਿਹਨੇ ਉਹ ਕਿਰਾਇਆ 'ਤੇ ਮਕਾਨ ਦਿੱਤਾ ਸੀਗਾ ਉਹ ਗੋਰੀ ਚਲੇ ਗਈ, ਜਦੋਂ ਵਾਪਸ ਉਹ ਮੁੜ ਕੇ ਆਈ ਉਦੋਂ ਥੋੜ੍ਹਾ ਜਿਹਾ ਪਹਿਲਾਂ ਆ ਗਈ, ਹਫ਼ਤੇ ਤੋਂ ਪਹਿਲਾਂ ਪਹਿਲਾਂ, ਅਤੇ ਉਹਨੂੰ ਇਹਨਾਂ ਨੇ ਕਾਫ਼ੀ ਜ਼ਿਆਦਾ ਹਰਾਸ ਕੀਤਾ, ਉਹਨਾਂ ਕਾਫ਼ੀ ਬਦਤਮੀਜ਼ੀ ਕੀਤੀ ਅਤੇ ਉਸ ਤੋਂ ਬਾਅਦ ਪੁਲਿਸ ਸੱਦ ਲਈ। ਕੁਛ ਇਹੋ ਜਿਹਾ ਚੱਕਰ ਵੀ ਚੱਲਿਆ ਸੀ ਕੁਛ? ਹਾਂਜੀ, ਉਹ ਪਹਿਲਾਂ ਸੀ ਜਿਹੜਾ ਹੁਣ ਜਿਹਾ ਰੀਸੈਂਟਲੀ ਚੱਕਰ ਚੱਲਿਆ ਉਹ ਸੀ, ਇੱਥੇ ਸਾਡੀ ਨਾ ਪਲਾਜ਼ਾ ਹੈ, ਸਿਨੇਮਾ ਪਲਾਜ਼ਾ ਉਹਨੂੰ ਕਹਿੰਦੇ, ਤੇ ਉੱਥੇ ਨਾ ਮੁੰਡੇ ਰੋਜ਼ ਆ ਕੇ ਖੜ ਜਾਂਦੇ ਸੀਗੇ, ਉਹ 5-7 ਟੋਲਿਆਂ ਦੇ ਟੋਲੇ ਆ ਕੇ ਖੜ ਜਾਣੇ, ਕਾਰਾਂ ਲੈ ਆਉਣੀਆਂ, ਕਾਰਾਂ ਭਜਾਉਣੀਆਂ ਉਹਨਾਂ ਨੇ, ਜਿਹੜੇ ਮਫਸਰ ਆ ਉਹਨਾਂ ਦੀ ਜਗ੍ਹਾ ਤੇ ਕੁਛ ਹੋਰ ਜਿਹਨਾਂ ਬਹੁਤ ਜ਼ਿਆਦਾ ਨੁਆਇਸ ਹੁੰਦੀ ਆ ਨਾ, ਉਹ ਲਗਾਏ ਹੋਏ ਸੀਗੇ। ਤਾਂ ਉੱਥੇ ਆਂਢ ਗੁਆਂਢ ਨੇ ਸ਼ਿਕਾਇਤ ਕੀਤੀ ਵੀ ਸਾਡੇ ਵਿੱਚ ਦੇਖੋ ਕਿਸੇ ਦਾ ਬੱਚਾ ਬਿਮਾਰ, ਕੋਈ ਕੰਮ ਤੋਂ ਆਇਆ ਇਹਨਾਂ ਮੁਲਕਾਂ ਦੇ ਵਿੱਚ, ਕਿਸੇ ਨੇ ਜਾਣਾ, ਕੋਈ ਬਿਮਾਰ, ਕੋਈ ਠਮਾਰ, ਕੋਈ ਬਜ਼ੁਰਗ ਨਹੀਂ ਸੁਣ ਸਕਦੇ ਇਹੋ ਜਿਹੀਆਂ ਨੁਆਇਸਾਂ। ਉਹ ਕਿਸੇ ਨੇ ਸ਼ਿਕਾਇਤ ਕਰਤੀ ਵੀ ਇੱਥੇ ਕੋਈ ਕਾਰ ਘੁੰਮਦੀ ਆ, ਵੀ ਉਹ 4-5 ਘੰਟੇ ਹੋਏ ਆ ਵੀ ਸਾਨੂੰ ਉਹਨਾਂ ਦੀ ਡਿਸਟਰਬੈਂਸ ਬਹੁਤ ਹੋ ਰਹੀ ਆ। ਉਸ ਫਿਰ ਸਿਕਿਉਰਿਟੀ ਗਾਰਡ ਸੀਗਾ ਉਸ ਪਲਾਜ਼ੇ ਦੇ ਵਿੱਚ, ਉਹਨੂੰ ਸਟ੍ਰਾਬੇਰੀ ਪਲਾਜ਼ਾ ਕਹਿੰਦੇ ਆ, ਉਹ ਸਿਕਿਉਰਿਟੀ ਗਾਰਡ ਨੇ ਪੁਲਿਸ ਨੂੰ ਫੋਨ ਕਰਤਾ ਵੀ ਇੱਥੇ ਸਾਰੇ ਪਾਸੇ ਸ਼ਿਕਾਇਤਾਂ ਆ ਰਹੀਆਂ ਵੀ ਤੁਸੀਂ ਆ ਕੇ ਦੇਖੋ ਨੋਇਸ ਕਰ ਰਹੀ ਹੈ ਇੱਕ ਕਾਰ। ਜਦੋਂ ਉਹ ਪੁਲਿਸ ਆਈ ਤਾਂ ਪੁਲਿਸ ਨੇ ਪਹਿਲਾਂ ਵਾਚ ਕੀਤੀ ਵੀ ਰੀਅਲੀ ਵੀ ਉਹ ਅਸਲੀ ਉਹ ਬੰਦਾ ਹੀ ਆ ਜਿਹੜਾ ਕਰਦਾ ਨੋਇਸ, ਉਹਨਾਂ ਨੇ ਉਹਨੂੰ ਫੜ ਲਿਆ ਕੇ ਉਹਨੇ, ਜਦੋਂ ਪੁਲਿਸਮੈਨ ਨੇ ਉਹਨੂੰ ਟਿਕਟ ਦੇਣ ਲੱਗਾ, ਆਲੇ ਦੁਆਲੇ 4 ਚੁਫੇਰੇ ਸਟੂਡੈਂਟ ਚੱਲੇ ਉਹਦੇ ਆਲੇ ਦੁਆਲੇ, ਏਦਾਂ ਉਹਨੂੰ ਕਹਿੰਦੇ ਆਪਣਾ ਬੈਚ ਨੰਬਰ ਦਿਖਾ। ਅੱਛਾ, ਉਹਨੇ ਟਿਕਟ ਇਸ਼ੂ ਕਰਤੀ ਉਹਨੂੰ, ਉਹ ਕਹਿੰਦਾ ਮੈਨੂੰ ਬੈਚ ਨੰਬਰ ਦਿਖਾ ਲਿਆ ਇੱਕ ਮੁੰਡਾ ਕਹਿੰਦਾ। ਫਿਰ ਉਹ ਕਹਿੰਦਾ ਉਹਨੇ ਦਵਾ ਦਵ ਕੀ ਕੀਤਾ, ਉਹਨੇ ਆਪਣੀ ਵਿੰਡੋ ਬੰਦ ਕਰਤੀ, ਆਲੇ ਦੁਆਲੇ ਉਹਨੂੰ ਘੇਰਾ ਜੋ ਪਾ ਲਿਆ, ਉਹਨੇ ਨਾ ਇੱਕ ਮੁੰਡੇ ਨੇ ਉਹਦੇ ਵਾਈਪਰ ਦੇ ਵਿੱਚ ਉਹ ਟਿਕਟ ਅੜਾਤੀ। ਹਾਂਜੀ, ਤੇ ਇਹਨਾਂ ਇਹ ਸਿਰਫ ਸਟੂਡੈਂਟ ਕਰਦੇ ਬਹੁਤ ਕੁਛ। ਪੁਲਿਸਮੈਨ ਕਹਿੰਦਾ ਵੀ ਮੈਂ ਡਰਦਾ ਮਾਰਿਆ, ਉੱਥੋਂ ਦੂਜੀ ਪੁਲਿਸ ਉਹਨੇ ਕਾਲ ਕੀਤਾ, ਉਹ ਛੇਤੀ ਨਹੀਂ ਸੀ ਆ ਸਕੀ, ਕਹਿੰਦਾ ਮੈਂ ਡਰਦਾ ਮਾਰਾ ਬੈਕ ਕਰਕੇ ਕਾਰ ਲੈ ਗਿਆ। ਹੁਣ ਉਹਨਾਂ ਉਦਾਂ ਠੀਕ ਹੀ ਕਹਿੰਦੇ ਹੁੰਦੇ ਆ, ਹੁਣ ਉਹਨਾਂ ਨੇ ਉੱਥੇ ਪਹਿਰਾ ਰੱਖਿਆ ਹੋਇਆ ਆ, 24 ਆਵਰ ਉੱਥੇ ਵਾਚ ਕਰਦੇ ਆ ਵੀ ਕਿਹੜੇ ਮੁੰਡੇ ਆ ਕੇ ਇੱਥੇ ਆਉਂਦੇ ਆ। ਉਹ ਕਹਿੰਦੇ ਅਸੀਂ ਆਪਦੇ ਕੰਮ ਧੰਦਿਆਂ ਤੋਂ ਆ ਕੇ ਇੱਥੇ ਆ ਕੇ ਖੜ ਜਾਈਦਾ, ਵੀ ਤੁਸੀਂ ਇੱਥੇ ਖੜਨਾ ਆ, ਹੋਰ ਥੋੜੀਆਂ ਜਗ੍ਹਾ ਆ, ਤੁਸੀਂ ਪਾਰਕ ਦੇ ਵਿੱਚ ਚੱਲ ਜਾਓ, ਉੱਥੇ ਬਹਿ ਜਾਓ ਜਾ ਕੇ, ਜੇ ਤੁਸੀਂ ਡਾਂਸ ਕਰਨਾ ਆ ਤੁਸੀਂ ਕੋਈ ਰੈਂਟ ਹਾਲ ਕਰ ਲਓ ਜਾਂ ਕੋਈ ਘਰ ਕਰ ਲਓ ਰੈਂਟ ਤੇ, ਉੱਥੇ ਡਾਂਸ ਕਰ ਲਓ। ਉੱਥੇ ਆ ਕੇ ਪਲਾਜ਼ੇ 'ਚ ਫਿਰ ਕੁੜੀਆਂ ਮੁੰਡਿਆਂ ਨੂੰ, ਕੁੜੀਆਂ ਮੁੰਡੇ ਆਪਸ ਵਿੱਚ ਰੌਲਾ ਰੱਪਾ ਵੀ ਪਾਉਂਦੇ ਆ, ਕੁਛ ਮੁੰਡੇ ਛੇੜਦੇ ਵੀ ਆ, ਇੰਨਾ ਗੰਦਾ ਮਾਹੌਲ ਆ ਨਾ। ਤੁਸੀਂ ਜਿਹੜੇ ਚਿਰਾਂ ਦੇ ਆਏ ਹੋ, ਮੈਨੂੰ ਤਾਂ ਆਲਮੋਸਟ 50 ਈਅਰ ਹੋ ਜਾਣੇ ਆ, ਅੱਛਾ ਹੀ ਸਾਡੇ ਕੋਲ ਦੇਖਿਆ ਹੀ ਨਹੀਂ ਜਾਂਦਾ ਆ ਕੁਛ ਜੋ ਕੁਛ ਸਟੂਡੈਂਟ ਇੱਥੇ ਕਰ ਰਹੇ ਆ। ਕੁਛ ਸਟੂਡੈਂਟਸ ਨੂੰ ਪਤਾ ਲੱਗਾ ਲੈ ਵੀ ਉਹਨਾਂ ਨੂੰ ਡਿਪੋਰਟ ਵੀ ਕੀਤਾ ਫਿਰ ਬਾਅਦ ਵਿੱਚ, ਕਿਉਂਕਿ ਉਹ ਖਰਾਬੀਆਂ ਕੀਤੀਆਂ। ਹਾਂਜੀ, ਉਹ ਡਿਪੋਰਟ ਜਿਹੜੇ ਹੋਏ ਆ ਉਹ ਤਲਵਾਰਾਂ ਕੱਢੀਆਂ ਸੀ ਬ੍ਰੈਂਪਟਨ ਦੇ ਵਿੱਚ, ਅੰਟੇਰੀਓ ਦੇ ਵਿੱਚ। ਅੱਛਾ, ਤਲਵਾਰ ਨਾਲ ਇੱਕ ਮੁੰਡਾ ਮਾਰਿਆ ਜਿਹੜਾ ਹਾਲੇ ਵੱਡਿਆ ਵੀ ਆ। ਤੁਸੀਂ ਦੇਖੋ ਆਪਾਂ ਕਿਹੋ ਜਿਹੀ ਸੋਚ ਨਾਲ ਬੱਚੇ, ਕਿਹੋ ਇੰਨਾ ਸਾਨੂੰ ਬਹੁਤ ਦੁੱਖ ਹੁੰਦਾ ਆ ਵੀ ਆਪਾਂ ਜਦੋਂ ਅਸੀਂ ਆਏ ਹਾਂ, ਅਸੀਂ ਵੀ ਤਾਂ ਟੀਨੇਜਰਾਂ ਤੋਂ ਥੋੜ੍ਹੇ ਜਿਹੇ ਵੱਡੇ ਹੋਵਾਂਗੇ, ਅਸੀਂ ਤਾਂ ਇਹੋ ਜਿਹਾ ਕੁਛ ਕੀਤਾ ਨਹੀਂ ਹੈ, ਅਸੀਂ ਸਕੂਲ ਤੋਂ ਹੁਣ ਤਾਂ ਹੀ ਡਰਦੇ ਹਾਂ, ਇਹ ਡਰਦੇ ਹੀ ਨਹੀਂ ਹੈ। ਜਿੱਥੇ ਕਿੱਥੇ ਭੰਗੜੇ ਪਾਉਣ ਲੱਗ ਪੈਂਦੇ ਆ, ਜਿੱਥੇ ਕਿੱਥੇ ਖੜੇ ਹੋ ਕੇ ਡਾਂਸ ਕਰਨ ਲੱਗ ਪੈਂਦੇ ਆ। ਸੋ ਮੈਨ ਇਟ ਇਜ਼ ਵੈਰੀ ਸੈਡ ਸੱਚੀ, ਇੱਥੇ ਤਾਂ ਇੰਨੀ ਸਿਚੁਏਸ਼ਨ ਖਰਾਬ ਹੋ ਰਹੀ ਨਾ ਸਰੀ ਦੇ ਵਿੱਚ ਜਾਂ ਬ੍ਰੈਂਪਟਨ ਦੇ ਵਿੱਚ। ਤੁਸੀਂ ਦੇਖੋ ਥਾਂ ਥਾਂ ਗਾਰਦੇ ਦੇ ਢੇਰ ਲੱਗੇ ਹੋਏ, ਜਿੱਥੋਂ ਮੂਵ ਹੁੰਦੇ ਆ ਮੈਟਰਸ ਉੱਥੇ ਸੜ ਜਾਂਦੇ ਆ, ਜਿੱਥੋਂ ਮੂਵ ਹੁੰਦੇ ਆ ਉੱਥੇ ਇਹਨਾਂ ਨੇ ਕੋਈ ਸੋਫਾ ਸਾਫਾ ਕੋਈ ਆ ਉੱਥੇ ਵਿੱਚ ਦੇ ਵਿੱਚ ਸੋਫੇ ਪਏ ਆ।
ਸਰੀ ਸੋ ਕਹਿੰਦੇ ਕ੍ਰਾਈਮ ਦੇ ਵਿੱਚ ਪਹਿਲਾ ਨੰਬਰ ਆਇਆ ਸਾਡਾ ਸਾਰੇ ਕੈਨੇਡਾ ਦੇ ਵਿੱਚੋਂ ਤੁਸੀਂ ਕੀ ਵਟ ਵੀ ਕੈਨ ਡੂ ਲੋਕਾਂ ਦੀ ਆਵਾਜ਼ ਕੋਈ ਸੁਣਦਾ ਹੀ ਨਹੀਂ ਹੈ ਸਾਰਾ ਗਵਰਨਮੈਂਟਾਂ ਦੇ ਕਸੂਰ ਆ ਜਿਹਨਾਂ ਨੇ ਥੋੜੀ ਜਿਹੀ ਜਗ੍ਹਾ ਦੇ ਵਿੱਚ ਇੰਨੇ ਸਟੂਡੈਂਟ ਲਿਆ ਦਿੱਤੇ ਜਦੋਂ ਕਿ ਉਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਹੈਗਾ ਜਦੋਂ ਉਹਨਾਂ ਨੂੰ ਕੁਛ ਸਿਖਾਇਆ ਨਹੀਂ ਹੈਗਾ ਜਦੋਂ ਮੈਂ ਆਈ ਸੀ ਮੈਨੂੰ ਸਾਰੇ ਘਰਦਿਆਂ ਨੇ ਤੂੰ ਏਦਾਂ ਬਾਹਰ ਜਾਣਾ ਆ ਤੂੰ ਏਦਾਂ ਗੱਲ ਕਰਨੀ ਆ ਤੂੰ ਗੋਰਿਆਂ ਨਾਲ ਏਦਾਂ ਗੱਲ ਕਰਨੀ ਆ ਤੂੰ ਐਵੇਂ ਨੀ ਦੇਖੀ ਜਾਣਾ ਉਹਨਾਂ ਵੱਲ ਇਹਨਾਂ ਨੂੰ ਕੋਈ ਦੱਸਣ ਵਾਲਾ ਨੀ 18 ਸਾਲਾਂ ਦੇ ਆ ਤੇ 18 ਸਾਲ ਦੇ ਵਿੱਚ ਹੋਰ ਆ ਜਾ ਆ ਵੜਦੇ ਆ ਉਹ ਤਾਂ ਕਹਿੰਦੇ ਫਾਨੀ ਕਰੀਏ ਚੱਲੋ ਆਪਾਂ ਬਾਹਰ ਚੱਲੀਏ ਹੱਲਾ ਗੁੱਲਾ ਕਰੀਏ ਆਹ ਕੁਛ ਨਿਆਣੇ ਕਰਦੇ ਇੱਥੇ ਅਸੀਂ ਬਹੁਤ ਸਾਡੇ ਰੇਡੀਓ ਸਟੇਸ਼ਨ ਬਹੁਤ ਰੌਲੀ ਪਾਉਂਦੇ ਆ ਵੀ ਇਹਨਾਂ ਨੂੰ ਰੋਕੋ ਕਿਸੇ ਤਰ੍ਹਾਂ ਇਹ ਗਵਰਨਮੈਂਟ ਕੋਈ ਲਾ ਬਣਾਉਂਦੀ ਜਦੋਂ ਤੋਂ ਬਿਗਨਿੰਗ ਤੋਂ ਫੇਰ ਉਹਦਾ ਕੋਈ ਪ੍ਰਬੰਧ ਹੋਣਾ ਸੀ ਇਹਨਾਂ ਨੇ ਕੋਈ ਇਹੋ ਜਿਹਾ ਰੂਲਸ ਬਣਾਏ ਹੀ ਨਹੀਂ ਹੈਗੇ ਵੀ ਤੁਸੀਂ ਜੇ ਆਹ ਕਰੋਗੇ ਤੁਹਾਨੂੰ ਆਹ ਸਜ਼ਾ ਹੋਊਗੀ ਉਹ ਕਹਿੰਦੇ ਜੇ ਗਲਤ ਕਰਨਗੇ ਜਦੋਂ ਇਹ ਰੌਲੀ ਜਿਹੀ ਉੱਥੇ ਪਲਾਜ਼ੇ 'ਚ ਡਾਂਸ ਕਰਦੇ ਕਰੀ ਜਾਣ ਜਿੰਨਾ ਚਿਰ ਇਹ ਲੀਗਲ ਕੰਮ ਨਹੀਂ ਕਰਦੇ ਅਸੀਂ ਇਹਨਾਂ ਨੂੰ ਫੜ ਨਹੀਂ ਸਕਦੇ ਜਿਹੜੀ ਤੁਸੀਂ ਗੱਲ ਸੀ ਕੀਤੀ ਲਈ ਤੁਹਾਡੀਆਂ ਆਂਟੀਆਂ ਇਹੋ ਜਿਹੀਆਂ ਬਦਮਾਸ਼ੀਆਂ ਕਰਾਉਂਦੀਆਂ ਉਹਨਾਂ ਦੇ ਵੀ ਕੋਈ ਨੱਥ ਪੈ ਰਹੀ ਕਿ ਨਹੀਂ ਹਾਂਜੀ ਉਹ ਟਾਂਟੇ ਵੱਲ ਅਸੀਂ ਪੜ੍ਹਦੇ ਹੀ ਹਾਂ ਇੱਦਾਂ ਵੀ ਅਸੀਂ ਅੱਖਾਂ ਨਾਲ ਤਾਂ ਕੁਛ ਵੀ ਨਹੀਂ ਦੇਖਿਆ ਹੈਗਾ ਵੀ ਅਸੀਂ ਜਿਵੇਂ ਹੁਣ ਤੁਹਾਡੇ ਆਹ ਵਾਇਰਲ ਹੋਈ ਹੈ ਇੱਦਾਂ ਹੀ ਅਸੀਂ ਕੋਈ ਨਾ ਕੋਈ ਕੋਈ ਪਾ ਦਿੰਦੇ ਆਪਣੀ ਫੇਸਬੁੱਕ ਤੇ ਜਾਂ ਟਿਕਟੋਕ ਤੇ ਵੀ ਉਹ ਆਂਟੀ ਸੀ ਉਹ ਇਹੋ ਜਿਹਾ ਕੰਮ ਕਰਾਉਂਦੀ ਸੀਗੀ ਕੁੜੀਆਂ ਕੋਲੋਂ ਤੇ ਸ਼ਾਂਤੀ ਜੀ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਮਿਹਰਬਾਨੀ ਤੁਹਾਡੀ ਥੈਂਕ ਯੂ ਵੈਰੀ ਮਚ ਸ਼ਾਂਤੀ ਹੋਣੀ ਸਰੀ ਕੈਨੇਡਾ ਤੋਂ ਜਿਨ੍ਹਾਂ ਨੇ ਫੋਨ ਕੀਤਾ ਬਹੁਤ ਸਾਰੀ ਗੱਲਾਂ ਜਿਹੜੀਆਂ ਸਾਹਮਣੇ ਆਈਆਂ ਮੇਰੇ ਅਜੇ ਵੀ ਨੀਅਰਲੀ 5 ਮਿੰਟ ਹੈ ਜੇ ਕਿਸੇ ਨੇ ਫੋਨ ਕਰਨਾ ਤਾਂ ਇਹਦੇ ਸਲਿਊਸ਼ਨ ਵੀ ਯਾਨੀ ਕਿ ਲੱਭਣ ਦੀ ਗੱਲ ਹੈਗੀ ਆ ਬਹੁਤ ਸਾਰੀਆਂ ਜਿਹੜੀਆਂ ਲੜਕੀਆਂ ਇੰਡੀਆ ਤੋਂ ਆਉਂਦੀਆਂ ਹੈਗੀਆਂ ਮਾਂ ਬਾਪ ਨੂੰ ਪਹਿਲਾਂ ਚਾਹੀਦਾ ਉਹਦੇ ਬਾਰੇ ਪੂਰੀ ਇਨਵੈਸਟੀਗੇਸ਼ਨ ਕਰਨ ਬਹੁਤੇ ਕੇਸਿਸ ਦੇ ਵਿੱਚ ਮਾਂ ਬਾਪ ਕੁਛ ਦੱਸਦੇ ਵੀ ਨਹੀਂ ਹੈ ਵੀ ਕਿਸੇ ਆਪਣੇ ਦੋਸਤ ਨੂੰ ਕਿਸੇ ਰਿਸ਼ਤੇਦਾਰ ਨੂੰ ਕਿਸੇ ਜਾਣੂ ਨੂੰ ਦੱਸਦੇ ਵੀ ਨਹੀਂ ਹੈ ਸਾਡੀ ਲੜਕੀ ਜਿਹੜੀ ਹੈਗੀ ਆ ਉਹਨੂੰ ਵੀਜ਼ਾ ਮਿਲ ਗਿਆ ਆਈਲੈਟ ਦਾ ਉਹਨੂੰ ਵੀਜ਼ਾ ਮਿਲ ਗਿਆ ਅਤੇ ਉਹਦੇ ਕਈ ਯਾਨੀ ਕਿ ਇਹੋ ਜਿਹੀਆਂ ਵੀ ਗੱਲਾਂ ਹੋਈਆਂ ਕਈ ਜਿਹੜੀਆਂ ਲੜਕੀਆਂ ਹੈਗੀਆਂ ਫਰਜ਼ੀ ਵਿਆਹ ਕਰਾ ਕੇ ਮੁੰਡਿਆਂ ਨਾਲ ਯਾਨੀ ਕਿ ਜਾਂ ਮੁੰਡੇ ਯਾਨੀ ਕਿ ਫਰਜ਼ੀ ਵਿਆਹ ਕਰਾ ਕੇ ਇੱਥੇ ਪਹੁੰਚ ਜਾਂਦੇ ਅਤੇ ਉਹ ਜਿਹੜੇ ਹੈਗੇ ਪੈਸੇ ਦੇਣ ਦੇ ਅਸੀਂ ਜੀ ਅਤੇ ਤੁਸੀਂ ਸਾਡਾ ਮੁੰਡਾ ਉੱਥੇ ਲੈ ਜਾਓ ਅਤੇ ਸਾਡੀ ਕੁੜੀ ਉੱਥੇ ਲੈ ਜਾਓ ਕੋਈ ਵੀ ਯਾਨੀ ਕਿ ਮੋਰਲਸ ਜਿਹੜੇ ਐਥਿਕਸ ਹੈਗੀ ਆ ਉਹ ਗੱਲ ਬਿਲਕੁਲ ਮਲੀਆਮੇਟ ਯਾਨੀ ਕਿ ਅਸੀਂ ਕਰਤੀ ਹੈਗੀ ਆ ਫਿਰ ਇਸ ਤੋਂ ਬਾਅਦ ਜਦਕਿ ਇੱਥੇ ਆਣ ਕੇ ਵੀ ਜਿਹੜੀ ਐਕਸਪਲੈਟੇਸ਼ਨ ਹੁੰਦੀ ਇਹ ਗੱਲ ਬਿਲਕੁਲ ਠੀਕ ਹੈ ਜਿਹੜੀ ਮੰਗਠ ਹੋਣਾ ਨੇ ਅਸੀਂ ਗੱਲ ਕੀਤੀ ਮੈਂ ਵੀ ਉਹ ਕਿਸ ਨੂੰ ਜਾਣਦਾ ਜਿੱਥੇ ਯੂਨੀਵਰਸਿਟੀ ਆਫ ਬਰਮਿੰਘਮ 'ਤੇ ਜਾਂ ਕਿ ਜਿਹੜੀਆਂ ਹੋਰ ਇੱਥੇ ਬਰਮਿੰਘਮ ਵਿੱਚ ਯੂਨੀਵਰਸਿਟੀਜ਼ ਹੈਗੀਆਂ ਅਤੇ ਲਾਗੇ ਛਾਗੇ ਯੂਨੀਵਰਸਿਟੀਆਂ ਹੈਗੀਆਂ ਉੱਥੇ ਕੁਛ ਕੇਸਿਸ ਇੱਦਾਂ ਸੁਣਨ ਵਿੱਚ ਆਏ ਸੀ ਅਤੇ ਕੁਛ ਜਿਹੜੇ ਕਿਹੜੇ ਗੈਂਗ ਜਿਹੜੇ ਓਪਰੇਟ ਕਰਦੇ ਹੈਗੇ ਉਹਨਾਂ ਨੇ ਉਹਨਾਂ ਲੜਕੀ ਨੂੰ ਅਪਰੋਚ ਕੀਤਾ ਲੈ ਜੇ ਤੁਹਾਡੀ ਜਿਹੜੀ ਫੀਸ ਹੈਗੀ ਅਸੀਂ ਸਾਰੀ ਦੇ ਦੇਵਾਂਗੇ ਤੁਹਾਡਾ ਸਾਰਾ ਖਰਚਾ ਵੀ ਅਸੀਂ ਦੇਵਾਂਗੇ ਅਤੇ ਉਹਨਾਂ ਨੂੰ ਇਸ ਕੰਮ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਹੈਲੋ ਜੀ ਕੌਣ ਤੇ ਜੀ ਕਿੱਥੋਂ ਬੋਲ ਰਹੇ ਜੀ ਡਾਕਟਰ ਸਾਹਿਬ ਨਮਸਕਾਰ ਜੈ ਭੀਮਤੀ ਜੈ ਭਾਰਤ ਜੀ ਹਾਂਜੀ ਮਾਨ ਸਾਹਿਬ ਕੀ ਹਾਲ ਹੈ ਤੁਹਾਡਾ ਜਿਹੜਾ ਤੁਸੀਂ ਪ੍ਰੋਗਰਾਮ ਲੈ ਕੇ ਆਏ ਜੀ ਬਹੁਤ ਵਧੀਆ ਪ੍ਰੋਗਰਾਮ ਹੈ ਲੋਕਾਂ ਨੂੰ ਅਵੇਅਰਨੈਸ ਔਰ ਸਟੂਡੈਂਟ ਨੂੰ ਅਵੇਅਰਨੈਸ ਦਿੰਦੇ ਆ ਅਤੇ ਇਹਦੇ ਨਾਲ ਦੇ ਪ੍ਰੋਗਰਾਮ ਜਿਹੜੇ ਨਾ ਇਹੀ ਲੋਕਾਂ ਨੂੰ ਚਾਹੀਦੇ ਆ ਕਿ ਸਾਡੇ ਲੋਕ ਬੱਚਿਆਂ ਦੇ ਨਾਲ ਜਿਹੜੀ ਐਕਸਪਲੋਰਟਾਈਜੇਸ਼ਨ ਹੋ ਰਹੀ ਹੈ ਨਾ ਇਹ ਬਹੁਤ ਹੀ ਮਾੜਾ ਕੰਮ ਹੈਗਾ ਸਾਊਥ ਹਾਲ ਦੇ ਵਿੱਚ ਵੀ ਜਿੱਦਾਂ ਤੁਸੀਂ ਦੱਸਿਆ ਨਾ ਉੱਥੇ ਵੀ ਇੱਕ ਲੇਡੀ ਹੈਗੀ ਹੈ ਜਿਹੜੀ ਆਪਣੇ ਨਾਂ ਬਦਲ ਬਦਲ ਕੇ ਲੜਕੀਆਂ ਨੂੰ ਗੁੰਮਰਾਹ ਕਰਕੇ ਅਤੇ ਹੋਟਲਾਂ ਵਿੱਚ ਪਹੁੰਚਾਉਂਦੀ ਹੈ ਅਤੇ ਇਹ ਜਿਹੜੀ ਚੀਜ਼ ਹੈਗੀ ਨਾ ਸਾਡੇ ਬੱਚਿਆਂ ਵਾਸਤੇ ਔਰ ਸਾਡੇ ਸਮਾਜ ਵਾਸਤੇ ਭਾਰਤੀਆਂ ਲੋਕਾਂ ਵਾਸਤੇ ਬਹੁਤ ਇਹ ਇੱਕ ਸ਼ਰਮਨਾਕ ਇੱਕ ਗੱਲ ਹੈਗੀ ਹੈ ਜਿਹੜੀ ਅਸੀਂ ਆਪਣੇ ਦੂਸਰਿਆਂ ਬੱਚਿਆਂ ਨੂੰ ਆਪਣੀਆਂ ਬੱਚੀਆਂ ਨਹੀਂ ਸਮਝਦੇ ਜੇ ਸਾਡੀਆਂ ਬੱਚੀਆਂ ਦੇ ਨਾਲ ਇੱਦਾਂ ਹੋਵੇ ਤਾਂ ਸਾਡੇ ਮਨ ਨੂੰ ਕਿੰਨਾ ਦੁੱਖ ਲੱਗਦਾ ਅਤੇ ਇਹੀ ਮੈਂ ਕਹੂੰਗਾ ਬਾਕੀ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਇੱਦਾਂ ਦੇ ਪ੍ਰੋਗਰਾਮ ਲੈ ਕੇ ਆਉਂਦੇ ਰਿਹਾ ਕਰੋ ਜੈ ਭੀਮ ਥੈਂਕ ਯੂ ਮਾਨ ਸਾਹਿਬ ਆਲ ਦੀ ਬੈਸਟ ਤੁਹਾਡੀ ਸਿਹਤ ਠੀਕ ਹੋਵੇ ਪਾਰਟੀਸਪੇਟ ਕਰਨ ਲਈ ਬਹੁਤ ਬਹੁਤ ਮਿਹਰਬਾਨੀ ਮੈਂ ਸਾਰੇ ਪਾਰਟੀਸਪੇਟ ਦਾ ਹੁਣ ਤੋਂ ਹੀ ਜਿਹੜਾ ਹੈਗਾ ਥੈਂਕ ਯੂ ਇੱਕ ਵਾਰੀ ਕਰ ਦੇਵਾਂ ਕਿਉਂਕਿ ਤੁਹਾਡੀ ਸ਼ਿਰਕਤ ਦੇ ਨਾਲ ਹੀ ਇਹ ਪ੍ਰੋਗਰਾਮ ਜਿਹੜਾ ਹੈਗਾ ਵਧੀਆ ਬਣਦਾ ਹੈਗਾ ਅਤੇ ਤੁਹਾਡੀ ਸ਼ਿਰਕਤ ਦੇ ਨਾਲ ਅਸੀਂ ਤੁਸੀਂ ਸਾਰੇ ਆਪਾਂ ਇੱਕ ਦੂਜੇ ਤੋਂ ਬਹੁਤ ਕੁਛ ਅੱਜ ਲਰਨ ਕੀਤਾ ਅਤੇ ਮੈਂ ਸਮਝ ਲਿਆ ਵੀ ਜਿਹੜੀ ਇੰਡੀਆ ਗੌਰਮੈਂਟ ਵੀ ਅਤੇ ਬ੍ਰਿਟਿਸ਼ ਗੌਰਮੈਂਟ ਵੀ ਜਦੋਂ ਵੀਜ਼ਾ ਦਿੰਦੀ ਹੈਗੀ ਆ ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਆਹ ਆਹ ਇਸ਼ੂਜ਼ ਤੁਹਾਨੂੰ ਫੇਸ ਆ ਸਕਦੇ ਹੈਗੇ ਤੁਹਾਡੇ ਆਹ ਆਹ ਰਾਈਟਸ ਹੈਗੇ ਆ ਅਤੇ
ਤਾਂ ਕਿ ਬੱਚੇ ਜਿਹੜੇ ਹੈਗੇ ਆ ਉਹ ਉਹਨਾਂ ਨੂੰ ਪਤਾ ਲੱਗ ਸਕੇ ਲੈ ਵੀ ਉੱਥੇ ਜਦੋਂ ਮੈਂ ਚਲ ਜਾਣਾ ਹੈਗਾ ਲੈ ਮੇਰੇ ਨਾਲ ਕੀ ਕੁਛ ਹੋ ਸਕਦਾ ਅਤੇ ਮੈਂ ਕਿ ਜੇ ਕੋਈ ਗਲਤ ਮੇਰੇ ਨਾਲ ਕੁਛ ਹੁੰਦਾ ਹੈਗਾ ਤਾਂ ਮੈਂ ਕਿੱਥੇ ਅਪਰੋਚ ਕਰ ਲਾਂ। ਦੂਸਰੀ ਗੱਲ ਇਹ ਹੈ ਲੈ ਵੀ ਇਹ ਵੀ ਗੱਲ ਸੋਚਣ ਵਾਲੀ ਹੈ ਲੈ ਵੀ ਸਾਡੇ ਜਿਹੜੇ ਇੰਡੀਆ ਤੋਂ ਪੰਜਾਬ ਤੋਂ ਖਾਸ ਕਰਕੇ ਜਿਹੜੇ ਬੱਚੇ ਬੱਚੀਆਂ ਆਉਂਦੇ ਹੈਗੇ ਆ ਉਹਨਾਂ ਵਿੱਚੋਂ ਕਿੰਨੇ ਕੁ ਪੜ੍ਹਦੇ ਹੈਗੇ ਆ ਜਾਂ ਉਹਨਾਂ ਦਾ ਸਿਰਫ ਮਕਸਦ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਉੱਥੇ ਜਿਹੜਾ ਹੈਗਾ ਇੰਗਲੈਂਡ ਪਹੁੰਚ ਜਾਵਾਂ ਅਤੇ ਉਸ ਤੋਂ ਬਾਅਦ ਯਾਨੀ ਕਿ ਮੈਂ ਕੁਛ ਕਰਨਾ ਨਹੀਂ ਹੈ ਅਤੇ ਕੰਮ ਕਰਨਾ ਹੈਗਾ ਅਤੇ ਬਹੁਤ ਸਾਰੇ ਬੱਚਿਆਂ ਨੂੰ ਡਿਪੋਰਟ ਵੀ ਕੀਤਾ ਗਿਆ ਹੈਗਾ ਜੇ ਯਾਨੀ ਕਿਤੇ ਉਹ 20 ਘੰਟੇ ਤੋਂ ਯਾਨੀ ਕਿ ਜਾਂ ਜਿੰਨੀ ਵੀ ਉਹਨਾਂ ਨੂੰ ਇਜਾਜ਼ਤ ਹੈਗੀ ਇੰਨਾ ਕੰਮ ਕਰਨ ਦੀ ਉਸ ਤੋਂ ਜ਼ਿਆਦਾ ਯਾਨੀ ਕਿ ਜੋ ਕੰਮ ਕਰਦੇ ਕਿਤੇ ਫੜੇ ਵੀ ਗਏ ਹੈਗੇ ਆ ਅਤੇ ਐਕਸਪਲਾਈਟੇਸ਼ਨ ਜਿਹੜੀ ਹੈਗੀ ਆ ਘੱਟ ਵੇਜਸ ਦੇਣੀਆਂ ਬਹੁਤ ਸਾਰੀਆਂ ਆਪਣੇ ਹੋਟਲਾਂ ਵਿੱਚ ਆਪਣੇ ਪੱਬਾਂ ਵਿੱਚ ਵੀ ਜਿਹੜੀਆਂ ਲੜਕੀਆਂ ਹੈਗੀਆਂ ਮੈਂ ਕੰਮ ਕਰਦੀਆਂ ਦੇਖੀਆਂ ਅਤੇ ਉਹਨਾਂ ਨੂੰ ਵੀ ਜਾਣ ਕੇ ਜਾਂ ਆਪਣੇ ਦੁਕਾਨਾਂ ਹੈਗੀਆਂ ਜਾਂ ਆਪਣੇ ਸਟੋਰ ਹੈਗੇ ਆ ਉੱਥੇ ਵੀ ਜਿਹੜੀਆਂ ਸਾਡੀਆਂ ਲੜਕੀਆਂ ਸਾਡੇ ਲੜਕੇ ਕੰਮ ਕਰਦੇ ਹੈਗੇ ਆ ਮੇਰਾ ਨਹੀਂ ਖਿਆਲ ਹੈ ਵੀ ਉਹਨਾਂ ਨੂੰ ਪੂਰੇ ਪੈਸੇ ਦਿੱਤੇ ਵੀ ਜਾਂਦੇ ਹੈਗੇ ਆ ਉਹਨਾਂ ਨੂੰ ਜਿਹੜੀ ਮਿਨੀਮਮ ਵੇਜਸ ਹੈਗੀ ਆ ਉਹ ਵੀ ਨਹੀਂ ਦਿੱਤੀ ਜਾਂਦੀ ਤਾਂ ਇਹ ਜਿਹੜੀ ਐਕਸਪਲਾਈਟੇਸ਼ਨ ਹੈ ਅਤੇ ਕੁਛ ਯਾਨੀ ਕਿ ਇਹ ਵੀ ਕੇਸਿਸ ਹੋਣ ਵਿੱਚ ਆਏ ਹੈਗੇ ਲੈ ਕੁਛ ਲੜਕੀਆਂ ਨੂੰ ਸਾਡੇ ਇੱਥੇ ਜਿਹੜੇ ਪਹਿਲਾਂ ਬੰਦੇ ਸੈਟਲਡ ਹੋਏ ਹੈਗੇ ਆ ਉਹਨਾਂ ਨੇ ਉਹਨਾਂ ਨੂੰ ਮੁੱਖ ਦਾ ਰੂਮ ਦਿੱਤਾ ਹੈਗਾ ਅਤੇ ਉਹਨਾਂ ਨੂੰ ਐਜ਼ ਅ ਰਖੇਲ ਵੀ ਰੱਖਣ ਦੀ ਯਾਨੀ ਕਿ ਕੁਛ ਕੇਸਿਸ ਸਾਹਮਣੇ ਯਾਨੀ ਕਿ ਆਏ ਹੈਗੇ ਆ ਜਿੱਥੇ ਕਹਿੰਦੇ ਉਹਨਾਂ ਦੀ ਐਕਸਪਲਾਈਟੇਸ਼ਨ ਯਾਨੀ ਕਿ ਹੋ ਰਹੀ ਹੈਗੀ ਆ ਸੋ ਬਹੁਤ ਤਰ੍ਹਾਂ ਦੀ ਐਕਸਪਲਾਈਟੇਸ਼ਨ ਯਾਨੀ ਕਿ ਹੋ ਰਹੀ ਆ ਅਤੇ ਇਹਦੇ ਵਿੱਚ ਮੈਂ ਸਮਝਦਾ ਵੀ ਲੜਕੀਆਂ ਨੂੰ ਜਿਹੜਾ ਹੈਗਾ ਸੰਪਰਕ ਕਰਨਾ ਚਾਹੀਦਾ ਜਿਹੜੀਆਂ ਇੱਥੇ ਵੀ ਵੈਲਫੇਅਰ ਐਸੋਸੀਏਸ਼ਨ ਨਾਲ ਜਿੰਨੀਆਂ ਵੀ ਜਿਹੜੀਆਂ ਸੰਸਥਾਵਾਂ ਸੰਬੰਧਿਤ ਹੈਗੀਆਂ IWA ਹੈ ਗੁਰਦੁਆਰੇ ਹੈ ਮੰਦਰ ਹੈ ਮਸੀਤਾਂ ਹੈਗੀਆਂ ਜਾਣ ਕੇ ਜਾਂ ਹੋਰ ਅਦਾਰੇ ਹੈਗੇ ਆ ਉਹਨਾਂ ਨੂੰ ਇਹਨਾਂ ਬੱਚਿਆਂ ਲਈ ਜ਼ਰੂਰ ਸੁਣਵਾਈ ਕਰਨੀ ਚਾਹੀਦੀ ਆ ਸਿੰਪੈਥੈਟਿਕਲੀ ਉਹਨਾਂ ਨੂੰ ਸੁਣਨਾ ਚਾਹੀਦਾ ਅਤੇ ਇਸ ਐਕਸਪਲਾਈਟੇਸ਼ਨ ਤੋਂ ਉਹਨਾਂ ਦਾ ਛੁਟਕਾਰਾ ਕਰਵਾਉਣਾ ਚਾਹੀਦਾ ਹੈ ਕਿਉਂਕਿ ਇਹ ਨਾਲ ਸਾਡੀ ਸਾਰਿਆਂ ਦੀ ਬਦਨਾਮੀ ਹੁੰਦੀ ਹੈ ਸਾਰੇ ਸਮਾਜ ਦੀ ਬਦਨਾਮੀ ਹੁੰਦੀ ਹੈ ਅਤੇ ਇਹਦੇ ਨਾਲ ਨਾਲ ਯਾਨੀ ਕਿ ਜਿਹੜਾ ਹੈਗਾ ਇਮੀਗ੍ਰੇਸ਼ਨ ਵਾਲਿਆਂ 'ਤੇ ਵੀ ਸਾਨੂੰ ਜ਼ੋਰ ਪਾਉਣਾ ਚਾਹੀਦਾ ਅਤੇ ਯੂਨੀਵਰਸਿਟੀਆਂ ਜਿਹੜੀਆਂ ਲੁੱਟ ਕਰ ਰਹੀਆਂ ਹੈਗੀਆਂ ਫੋਰਨ ਸਟੂਡੈਂਟਸ ਦੀ ਉਹਦੇ 'ਤੇ ਵੀ ਰੋਕ ਲਾਉਣ ਦੀ ਜ਼ਰੂਰਤ ਹੈ ਇਹਨਾਂ ਨੇ ਇੱਕ ਕਿਸਮ ਦਾ ਵਪਾਰ ਯਾਨੀ ਕਿ ਬਣਾ ਲਿਆ ਹੈਗਾ ਹੁਣ ਪੜ੍ਹਾਈ ਦੀ ਤਾਂ ਗੱਲ ਹੀ ਖਤਮ ਹੋ ਗਈ ਹੈ ਅਤੇ ਉੱਥੋਂ ਸਾਡੀ ਮਜਬੂਰੀ ਹੈ ਕਈ ਵਾਰੀ ਸਾਡੀਆਂ ਬੱਚੀਆਂ ਦੀ ਸਾਡੇ ਬੱਚਿਆਂ ਦੀ ਇੱਥੇ ਆਉਣ ਦੀ ਉਹਨਾਂ ਮਾਂ ਬਾਪ ਨੇ ਕਰਜ਼ਾ ਲੈ ਕੇ ਚਾੜਿਆ ਹੁੰਦਾ ਅਤੇ ਉਹ ਕਰਜ਼ਾ ਯਾਨੀ ਕਿਹੜਾ ਹੈਗਾ ਉਹਨਾਂ ਨੇ ਲਾਉਣਾ ਵੀ ਹੁੰਦਾ ਹੈਗਾ ਬੜੀਆਂ ਆਸਾਂ ਹੁੰਦੀਆਂ ਹੈਗੀਆਂ ਅਗਲੇ ਹਫ਼ਤੇ ਮੈਂ ਤੁਹਾਡੇ ਲਈ ਜਿਹੜਾ ਹੈਗਾ ਇੱਕ ਹੋਰ ਪ੍ਰੋਗਰਾਮ ਕੋਈ ਇਹੋ ਜਿਹਾ ਯਾਨੀ ਕਿ ਫਿਰ ਲੈ ਕੇ ਆਊਂਗਾ ਮੈਨੂੰ ਇੱਥੇ ਇਜਾਜ਼ਤ ਦਿਓ ਹੈਵ ਅ ਗੁੱਡ ਡੇ ਐਂਡ ਬੈਸਟ ਵਿਸ਼ਿਜ਼ ਥੈਂਕ ਯੂ